ਸਾਡੇ ਸਾਰੇ ਪਰਦੇਸੀਆਂ ਦੀ ਲਾਈਫ ਦੇ ਵਿੱਚ ਅਸੀਂ ਸਾਰੇ ਆਪਣੇ ਸੁਪਨੇ ਪੂਰੇ ਕਰਨ ਲਈ ਘਰ ਛੱਡ ਕੇ ਆਉਂਦੇ ਹਾਂ ਤਾਂ ਸਾਨੂੰ ਬਹੁਤ ਕੁਝ ਦੇਖਣਾ ਪੈਂਦਾ ਆ ਅਤੇ ਉਹ ਸਾਰਾ ਕੁਝ ਦੇਖਦਿਆਂ ਕਰਦਿਆਂ ਇਹ ਚੀਜ਼ਾਂ ਸਾਡੀ ਮੈਂਟਲ ਹੈਲਥ 'ਤੇ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਸ਼ਾਰਟ ਟਰਮ ਜਾਂ ਲੌਂਗ ਟਰਮ ਇਫੈਕਟ ਛੱਡ ਕੇ ਜਿਹੜੀਆਂ ਚੱਲ ਜਾਂਦੀਆਂ ਆ ਇਹ ਅੱਜ ਸਾਡੇ ਸ਼ੋਅ ਦੇ ਵਿੱਚ ਰੂਬਰੂ ਦੇ ਵਿੱਚ ਮੈਂ ਅਰਸ਼ਦੀਪ ਕੌਰ ਸੰਧੂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤਾਂ ਲੈਟ ਮੀ ਇੰਟਰੋਡਿਊਸ ਯੂ ਸਾਡੇ ਅੱਜ ਦੇ ਗੈਸਟ ਮਿਸ ਬਾਨੀ ਅਹੂਜਾ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਕਿ ਤੁਸੀਂ ਅੱਜ ਸਾਡੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਜਿਹੜਾ ਹੈ ਅੱਜ ਸਾਡੇ ਰੂਬਰੂ ਹੋਏ ਹੋ। ਅਤੇ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਟਸ ਬੀਨ ਅਗੇਨ ਮੈਂ ਤੁਹਾਨੂੰ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਇਟਸ ਬੀਨ ਅ ਬਲੈਸਿੰਗ ਕਿ ਮੈਨੂੰ ਤੁਹਾਡੇ ਨਾਲ ਕਨੈਕਟ ਕਰਨ ਦਾ ਮੌਕਾ ਮਿਲਿਆ ਥਰੂ ਸੋਚ ਮੈਂਟਲ ਹੈਲਥ। ਅਤੇ ਮੈਨੂੰ ਬਹੁਤ ਕੁਝ ਸਿੱਖਣ ਲਈ ਪਰਸਨਲ ਲੈਵਲ 'ਤੇ ਕਿਉਂਕਿ ਮੈਂ ਵੀ ਇੰਟਰਨੈਸ਼ਨਲ ਸਟੂਡੈਂਟ ਆਈ ਸੀ, ਮੈਂ ਵੀ ਕਿਤੇ ਨਾ ਕਿਤੇ ਬਹੁਤ ਚੀਜ਼ਾਂ 'ਚੋਂ ਸਟਰਗਲ ਕਰ ਰਹੀ ਸੀ। ਪਰ ਜਿਸ ਆਪਾਂ ਲੈਵਲ 'ਤੇ ਕਹਿ ਸਕਦੇ ਹਾਂ ਜਾਂ ਫਿਰ ਜਿਸ ਸੀਰੀਜ਼ ਦੇ ਥਰੂ ਮੈਨੂੰ ਤੁਹਾਡੇ ਨਾਲ ਐਸੋਸੀਏਟ ਹੋਣ ਦਾ ਮੌਕਾ ਮਿਲਿਆ ਸੀਗਾ, ਉਸ ਦੇ ਥਰੂ ਕਿਸੇ ਹੋਰ ਦੇ ਲਈ ਕਿਸੇ ਹੋਰ ਦੀ ਹੈਲਪ ਕਰਨ ਦੇ ਨਾਲ ਨਾਲ ਮੈਨੂੰ ਖੁਦ ਲਈ ਪਰਸਨਲੀ ਜਿਹੜੀ ਆ ਬਹੁਤ ਹੈਲਪ ਹੋਈ। ਸੋ ਥੈਂਕ ਯੂ ਸੋ ਮੱਚ ਅਗੇਨ। ਅਤੇ ਪਹਿਲਾਂ ਤਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਕਿ ਤੁਸੀਂ ਵੀ ਇੰਟਰਨੈਸ਼ਨਲ ਸਟੂਡੈਂਟ ਆਏ ਸੀ, ਤੁਸੀਂ ਕਦੋਂ ਆਏ ਸੀ ਅਤੇ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਕਿਵੇਂ ਤੁਹਾਡਾ ਆਉਣਾ ਹੋਇਆ? ਪਹਿਲਾਂ ਤਾਂ ਮੈਂ ਤੁਹਾਨੂੰ ਥੈਂਕ ਯੂ ਕਰਨਾ ਚਾਹੁੰਦੀ ਹਾਂ ਮੈਨੂੰ ਬੁਲਾਉਣ ਦਾ। ਮੈਂ ਇੰਟਰਨੈਸ਼ਨਲ ਸਟੂਡੈਂਟ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਆਈ ਸੀ 2004 ਵਿੱਚ, ਸੋ ਆਲਮੋਸਟ 20 years ਹੋ ਗਏ ਮੈਨੂੰ। ਐਂਡ ਮਾਈ ਨੇਮ ਇਜ਼ ਬਾਨੀ ਅਹੂਜਾ, ਆਈ ਐਮ ਐਨ ਆਕੂਪੇਸ਼ਨਲ ਥੈਰੇਪਿਸਟ। ਅਤੇ ਹੁਣ ਮੈਨੂੰ ਆਇਆ ਇੱਥੇ 20 ਸਾਲ ਹੋ ਗਏ, ਬਟ ਟੂ ਕਨੈਕਟ ਹੈਵਿੰਗ ਕਨੈਕਟਡ ਵਿਦ ਯੂ ਅਰਲੀਅਰ ਦਿਸ ਈਅਰ ਅਤੇ ਆਈ ਹੈਵ gotten a different perspective. ਮੈਂ different ਜ਼ਮਾਨੇ 'ਚ ਆਈ ਸੀ ਇੰਟਰਨੈਸ਼ਨਲ ਸਟੂਡੈਂਟ, ਹੁਣ ਕੀ ਸਟਰਗਲਸ ਚੱਲ ਰਹੇ, ਸੋ ਯੂ ਹੈਵ enlightened me in many ways and we learn from each other, so thank you for having me here first of all. ਹਾਂਜੀ, ਸੋ ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਅੱਜ ਮੈਂਟਲ ਹੈਲਥ ਬਾਰੇ, ਹੈ ਨਾ। ਸੋ ਪਹਿਲਾਂ ਤਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ ਇਸ ਚੀਜ਼ ਬਾਰੇ ਇਨਲਾਈਟਨ ਕਰੋ ਕਿ ਮੈਂਟਲ ਹੈਲਥ ਕੀ ਹੈ ਅਤੇ ਉਹਦਾ ਅੱਜ ਕੱਲ੍ਹ ਦੇ ਸਪੈਸ਼ਲੀ ਅੱਜ ਕੱਲ੍ਹ ਦੇ ਇਰਾ ਦੇ ਵਿੱਚ ਉਹਦੀ ਇੰਪੋਰਟੈਂਸ ਕੀ ਹੈ, ਕਿਉਂਕਿ ਇੱਕ ਟਰੈਂਡ ਚੱਲਿਆ ਹੋਇਆ, ਹਰ ਕੋਈ ਮੈਂਟਲ ਹੈਲਥ ਪ੍ਰਮੋਟ ਕਰ ਰਿਹਾ, ਈਵਨ ਮਾਈ ਸੈਲਫ। ਮੈਂ ਚਾਹੁੰਦੀ ਹਾਂ ਕਿ ਇੱਕ ਬੀਇੰਗ ਅ ਪ੍ਰੋਫੈਸ਼ਨਲ ਤੁਹਾਡੇ ਮੂੰਹੋਂ ਸੁਣਿਆ ਜਾਵੇ ਕਿ ਵਾਟ ਇਜ਼ ਦ ਇੰਪੋਰਟੈਂਸ ਆਫ ਮੈਂਟਲ ਹੈਲਥ। ਸੋ ਆਈ ਥਿੰਕ ਮੈਂਟਲ ਹੈਲਥ ਸਮਝਣ ਲਈ ਸਾਡੇ ਸਾਰਿਆਂ ਦਾ ਪਰਸਪੈਕਟਿਵ ਬਹੁਤ ਡਿਫਰੈਂਟ ਹੁੰਦਾ। ਸੋ ਫॉर ਮੀ ਐਜ਼ ਐਨ ਆਕੂਪੇਸ਼ਨਲ ਥੈਰੇਪਿਸਟ ਐਂਡ ਇੰਟਰਨੈਸ਼ਨਲ ਸਟੂਡੈਂਟ, ਸੋ ਮੈਂ ਪਹਿਲੇ ਦੱਸਣਾ ਚਾਹੁੰਦੀ ਹਾਂ ਆਕੂਪੇਸ਼ਨਲ ਥੈਰੇਪੀ ਕੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਨਹੀਂ ਹੁੰਦਾ। ਸੋ ਇਟ ਇਜ਼ ਲੁਕਿੰਗ ਐਟ ਆਵਰ ਡੇਲੀ ਆਕੂਪੇਸ਼ਨ। ਅਤੇ ਅਸੀਂ ਆਕੂਪੇਸ਼ਨ ਆਟੋਮੈਟਿਕਲੀ ਸੋਚਦੇ ਹਾਂ ਕੰਮ 'ਤੇ ਜਾਣਾ ਅਤੇ ਜੋਬ ਕਰਨੀ, ਰਾਈਟ, ਬਟ ਇਟ ਇਜ਼ ਐਕਚੁਅਲੀ ਸਵੇਰੇ ਉੱਠਦੇ ਸਾਰੀ ਜੇ ਕੱਪੜੇ ਪਾਣੇ, ਨਹਾਉਣਾ, ਬਰਸ਼ ਕਰਨਾ, ਆਪਣੇ ਲਈ ਖਾਣਾ ਬਣਾਉਣਾ, ਆਪਣਾ ਚਾਦਰ ਸਾਫ਼ ਕਰਨੀ, ਬਲੈਂਕਟ ਫੋਲਡ ਕਰਨਾ, ਕੱਪੜੇ ਕੱਢਣੇ, all of these are occupations. Going out with friends, having a meal, driving, anything that we are expected to do, ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ ਆਪ ਅੰਦਰੋਂ, ਜਿਹੜੀ ਸੋਸਾਇਟੀ ਸਾਨੂੰ ਐਕਸਪੈਕਟ ਕਰਦੀ ਹੈ, all of these are daily occupations. ਅਤੇ ਕੋਈ ਵੀ ਸਾਨੂੰ ਇੰਜਰੀ ਜਾਂ ਡਿਸੇਬਿਲਿਟੀ ਫਿਜ਼ੀਕਲ, ਇਮੋਸ਼ਨਲ ਜਾਂ ਮੈਂਟਲ, ਜਿਵੇਂ ਬ੍ਰੇਨ ਇੰਜਰੀ ਜਾਂ ਮੇਰੀ ਜੇ ਰੱਬ ਨਾ ਕਰੇ ਮੇਰੀ ਬਾਂਹ ਟੁੱਟ ਜੇ ਅਤੇ ਆਈ ਕਾਂਟ ਡੂ ਹਾਫ ਦੀਸ ਥਿੰਗਸ। ਐਂਡ ਜੇ ਮੈਂ ਡਿਪਰੈਸਡ ਹਾਂ ਤਾਂ ਸੱਚੀ ਮੇਰਾ ਮਨ ਹੀ ਨਹੀਂ ਕਰਦਾ, ਔਰ ਇਫ ਆਈ ਐਮ ਰੀਅਲੀ ਐਂਕਸ਼ੀਅਸ ਮੇਰਾ ਬਾਹਰ ਜਾਣ ਨੂੰ ਮਨ ਨਹੀਂ ਕਰਦਾ, ਰਾਈਟ, ਕਿ ਮੈਂ ਗੱਡੀ 'ਚ ਬੈਠਾਂਗੀ ਮੇਰਾ ਐਕਸੀਡੈਂਟ ਨਾ ਹੋ ਜਾਏ, ਰਾਈਟ। ਸੋ ਮੈਨੀ ਥਿੰਗਸ ਕੈਨ ਪਲੇਗ ਅਸ ਐਂਡ ਸਟੋਪ ਅਸ ਫਰਮ ਡੂਇੰਗ ਆਰ ਡੇਲੀ ਆਕੂਪੇਸ਼ਨ। ਸੋ ਮੈਂ ਐਜ਼ ਐਨ ਆਕੂਪੇਸ਼ਨਲ ਥੈਰੇਪਿਸਟ ਕੀ ਦੇਖਦੀ ਹਾਂ ਕਿ ਲੋਕਾਂ ਦੀਆਂ ਕੀ ਡਿਫੀਕਲਟੀਜ਼ ਨੇ ਇਨ ਅ ਡੇਲੀ ਲਾਈਫ ਕਿ ਐਂਡ ਵਾਟ ਇਜ਼ ਸਟੋਪਿੰਗ ਦੈਮ ਫਰਮ ਡੂਇੰਗ ਦੇਅਰ ਆਕੂਪੇਸ਼ਨ। ਸੋ ਬੱਚਿਆਂ ਲਈ ਮੈਂ ਬੱਚਿਆਂ ਨਾਲ ਨਹੀਂ ਕੰਮ ਕਰਦੀ, ਬਟ ਬੱਚਿਆਂ ਦੀ ਆਕੂਪੇਸ਼ਨ ਹੈ ਖੇਡਣਾ ਅਤੇ ਸਕੂਲ ਜਾਣਾ। ਐਗਜ਼ੈਕਟਲੀ। ਅਤੇ ਜੇ ਉਹ ਪੈਨਸਿਲ ਨਹੀਂ ਫੜ ਸਕਦੇ ਜਾਂ ਅਟੈਂਸ਼ਨ ਨਹੀਂ ਪੇ ਕਰ ਸਕਦੇ, ਕਲਾਸਰੂਮ 'ਚ ਲਰਨ ਨਹੀਂ ਕਰ ਰਹੇ, ਆਲ ਆਫ ਦੀਜ਼ ਆਰ ਦੇਅਰ ਆਕੂਪੇਸ਼ਨਸ। ਸੋ ਦੈਨ ਐਜ਼ ਅ ਡਿਵੈਲਪਮੈਂਟਲ ਆਕੂਪੇਸ਼ਨਲ ਥੈਰੇਪਿਸਟ ਤੁਸੀਂ ਦੇਖ ਰਹੇ ਹੋ ਉਹਨਾਂ ਦੀ ਡਿਵੈਲਪਮੈਂਟ ਕੀ ਹੈ, ਉਹਨਾਂ ਦਾ ਘਰ ਦਾ ਮਾਹੌਲ ਕੀ ਹੈ ਜਿਹੜਾ ਇੰਪੈਕਟ ਕਰ ਰਿਹਾ, ਰਾਈਟ, ਉਹਨਾਂ ਦੀ। ਸੋ ਸੇਮ ਵਿਦ ਅਸ ਐਜ਼ ਅਡਲਟਸ, ਸਾਡਾ ਮਾਹੌਲ, ਸਾਡਾ ਅੰਦਰੂਨੀ ਜਿਹੜਾ ਸਟੇਟਸ ਹੈਗਾ, ਸਟੈਬਿਲਿਟੀ ਜਿਹੜੀ, ਯੈਸ, ਸੋ ਇਟਸ ਆਰ ਓਨ ਪਰਸਨ। ਅਤੇ ਜਿਹੜਾ ਟਾਸਕ ਸਾਨੂੰ ਦਿੱਤਾ ਗਿਆ ਜੋ ਕਰਨਾ, ਜਿਵੇਂ ਮੈਂ ਉੱਠ ਕੇ ਆਪਣਾ ਟੀਥ ਬਰੱਸ਼ ਕਰਕੇ ਕੁਛ ਖਾਣਾ,
ਕਿਉਂਕਿ ਕਈ ਵਾਰੀ ਦਿਲ ਹੀ ਨਹੀਂ ਕਰਦਾ Right. ਲਾਈਕ ਈਵਨ ਮਾਈਸੈਲਫ ਜੇ ਮੈਂ ਆਪਣੇ ਆਪ ਨੂੰ ਵੀ ਦੇਖਾਂ ਕਈ ਵਾਰੀ ਤੁਸੀਂ ਮਤਲਬ ਆਪਣੇ ਆਪ ਨੂੰ ਕੰਮ 'ਚ ਇੰਨਾ ਕੁ ਜ਼ਿਆਦਾ ਇਨਵੋਲਵ ਕਰ ਲੈਂਦੇ ਆ ਬਟ ਦੈਨ ਦੇਅਰ ਕਮਸ ਅ ਡੇ ਪਿਛਲੇ ਵੀਕ ਹੀ ਇੱਦਾਂ ਹੋਇਆ ਨਾ ਕਿ ਇਨ ਦ ਮਾਰਨਿੰਗ ਯੂ ਆਰ ਲਾਈਕ ਨਹੀਂ ਅੱਜ ਮੇਰਾ ਕੁਝ ਕਰਨ ਦਾ ਮਨ ਨਹੀਂ ਹੈਗਾ ਪਰ ਬਿਕਾਜ਼ ਇੱਕ ਸੋਸ਼ਲ ਇਨਫਲੂਐਂਸ ਕਹਿ ਲਓ ਕਿ ਜਾਂ ਫਿਰ ਕਿ ਤੁਹਾਨੂੰ ਆਪਣੀਆਂ ਰਿਸਪੌਂਸਿਬਿਲਿਟੀਜ਼ ਇੰਨੀਆਂ ਦਿਖਦੀਆਂ ਕਿ ਤੁਹਾਨੂੰ ਆਪਣੇ ਆਪ ਨੂੰ ਪੁਸ਼ ਕਰਨਾ ਪੈਂਦਾ ਆ ਬਟ ਯੈਸ ਆਈ ਟੋਟਲੀ ਅਗਰੀ ਕਿ So when you look at mental health from my perspective as an occupational therapist, then I'm looking at ਕਿ ਤੁਹਾਡੀ mental health, ਤੁਹਾਡਾ mental status ਕੀ ਹੈ, ਤੁਹਾਡੀ motivation ਕੀ ਹੈ, ਤੁਹਾਡਾ daily mood ਕੀ ਹੈ ਤੇ ਤੁਹਾਡੀ occupations ਕਿਸ level ਤੱਕ stop ਹੋ ਰਹੀ ਹੈ because of your mood. And mental health is looking at, you know, your motivation, your ability to engage with others, ਜਿਵੇਂ ਗੱਲ ਦੂਜਿਆਂ ਨਾਲ ਕਰਨੀ ਹੈ, ਆਪਣਾ ਅੰਦਰੋਂ ਮਨ ਜਿਵੇਂ ਕਾਮ ਸ਼ਾਂਤ ਤੇ ਜ਼ਿਆਦਾ ਉਤਾਰ ਚੜਾਵ ਨਹੀਂ ਹੈਗਾ ਸਟੇਬਲ ਮਾਈਂਡ ਹੈ ਦੈਟ ਇਜ਼ ਸਵਿੰਗਸ ਜਿੱਦਾਂ ਕਹਿ ਲਓ ਕਿ ਸੋ ਮੈਂਟਲ ਹੈਲਥ ਰੀਲੀ ਜਿਵੇਂ ਅਸੀਂ ਫਿਜ਼ੀਕਲ ਫਿਟਨੈਸ ਕਹਿੰਦੇ ਆ ਨਾ ਕਿ ਕੋਈ ਬਿਮਾਰੀ ਨਹੀਂ ਹੈਗੀ ਅਸੀਂ ਕੋਈ ਦਵਾਈਆਂ ਨਹੀਂ ਲੈਂਦੇ ਰਾਈਟ ਇਟ ਡਜ਼ਨਟ ਮੈਟਰ ਸਾਡੀ ਐਬਸ ਹੈਗੀਆਂ ਮਸਲਸ ਹੈਗੇ ਨੋ ਫਿਜ਼ੀਕਲ ਫਿਟਨੈਸ ਇਜ਼ ਦੈਟ ਯੂ ਆਰ ਏਬਲ ਟੂ ਵਾਕ ਆਪਣੀ ਡੇਲੀ ਤੁਸੀਂ ਲਾਈਫ 'ਚ ਸਭ ਕੁਝ ਕਰ ਸਕਦੇ ਹੋ ਤੁਸੀਂ ਦਵਾਈਆਂ ਨਹੀਂ ਲੈ ਰਹੇ ਸਮਟਾਈਮਸ ਈਵਨ ਵਿਦ ਸਮ ਦਵਾਈਆਂ ਐਂਡ ਸਮ ਜਿਵੇਂ ਕਿਸੇ ਨੂੰ ਬਰਥ ਤੋਂ ਡਾਇਬੀਟੀਜ਼ ਹੁੰਦਾ ਰਾਈਟ ਸੋ ਜਾਂ ਜੈਨੇਟਿਕਲੀ ਕੋਲੈਸਟਰੋਲ ਆ ਜਾਂਦਾ ਬਟ ਦੈਟ ਡਜ਼ਨਟ ਸਟਾਪ them from living a healthy life physically. Mental health is the same in the sense that your mental stamina to do things, your interest in doing things. Change nahi ho raha because you are feeling low or you are feeling so that is mental health and the absence ਜਿਹੜਾ ਇਹ ਚੀਜ਼ਾਂ ਜਿਹੜੀਆਂ ਐਬਸੈਂਟ ਹੁੰਦੀਆਂ ਮਾਰਕਰਸ ਤੇ ਉਹ ਫਿਰ ਮੈਂਟਲ ਇਲਨੈਸ ਬਣ ਜਾਂਦੀਆਂ that's really interesting to know like professionally ਸੋ ਆਪਾਂ ਐਂਕਸ਼ੀਅਸਨੈਸ ਦੀ ਗੱਲ ਕੀਤੀ ਹੈ ਨਾ ਤੇ ਮੈਂ ਪਰਸਨਲੀ ਵੀ ਉਸ ਫੇਜ਼ 'ਚੋਂ ਨਿਕਲੀ ਹਾਂ ਜਿੱਥੇ ਯੂ ਨੋ ਤੁਸੀਂ ਬਿਲਕੁਲ ਇਕੱਲੇ ਆ ਤੁਹਾਡੇ ਕੋਲ ਕਰਨ ਲਈ ਬਹੁਤ ਕੁਛ ਆ ਪਰ ਤੁਹਾਡੇ ਕੋਲ ਇੱਕ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਤੁਹਾਨੂੰ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਮੈਂ ਐਂਗਜ਼ਾਈਟੀ ਬਹੁਤ ਜ਼ਿਆਦਾ ਹੋਣ ਲੱਗ ਪੈਂਦੀ ਹੁੰਦੀ ਸੀ ਹੈ ਨਾ ਦੈਨ ਦੇਅਰ ਇਜ਼ ਸਮਟਾਈਮਸ ਇੱਕਦਮ ਬੰਦੇ ਨੂੰ ਘਬਰਾਹਟ ਹੋਣ ਲੱਗ ਪੈਂਦੀ ਆਪਾਂ ਕਹਿਣ ਲੱਗ ਪੈਂਦੇ ਯਾਰ ਮੈਨੂੰ ਪੈਨਿਕ ਅਟੈਕ ਹੋ ਰਿਹਾ ਆ ਹੈ ਨਾ ਆਪਾਂ ਇਹ ਵਰਡਸ ਕਾਮਨਲੀ ਦੇਖਦੇ ਹਾਂ ਆਪਣੇ ਨਾਲ ਹੁੰਦਿਆਂ ਵੀ ਦੇਖਦੇ ਹਾਂ ਆਪਣੇ ਆਲੇ ਦੁਆਲੇ ਵੀ ਦੇਖਦੇ ਹਾਂ ਹੈ ਨਾ ਅਤੇ ਉਹਨਾਂ ਦੇ ਵਿੱਚ ਮੈਂ ਚਾਹੁੰਦੀ ਕਿ ਥੋੜ੍ਹਾ ਜਿਹਾ ਸਾਨੂੰ ਉਹਦੇ ਵਿੱਚ ਵੀ ਇਨਲਾਈਟਨ ਕਰੋ ਕਿ ਐਂਗਜ਼ਾਈਟੀ ਕੀ ਹੁੰਦੀ ਆ ਅਤੇ ਇੱਕ ਪੈਨਿਕ ਅਟੈਕ ਇਹਨਾਂ ਦੋਨਾਂ ਦੇ ਵਿੱਚ ਕੀ ਡਿਫਰੈਂਸ ਹੈਗਾ ਆ ਸੋ ਐਂਗਜ਼ਾਈਟੀ ਇਜ਼ ਐਕਚੁਅਲੀ ਐਨ ਇਨਬੋਰਨ ਰਿਸਪੌਂਸ ਆਫ ਆਰ ਬੋਡੀ ਤੁਸੀਂ ਸੁਣਿਆ ਹੋਏਗਾ ਮੇਬੀ ਸਕੂਲ ਵਿੱਚ ਫਾਈਟ ਔਰ ਫਲਾਈਟ ਰਿਸਪੌਂਸ 9th-10th ਦੀ ਬਾਇਓਲੋਜੀ ਸਿਖਾਉਂਦੇ ਆ ਸੋ ਫਾਈਟ ਔਰ ਫਲਾਈਟ ਇਜ਼ ਬੇਸਿਕਲੀ ਹਿਊਮਨ ਜਦੋਂ ਅਸੀਂ ਪਿੱਛੇ ਜਾਈਏ ਜਿਵੇਂ ਹਜ਼ਾਰਾਂ ਸਾਲ ਪਿੱਛੇ ਹੰਟਰਸ ਐਂਡ ਗੈਦਰਰਸ ਰਾਈਟ ਅਤੇ ਉਹ ਫੋਰੈਸਟ ਜਾਂਦੇ ਸੀ ਉਹਨਾਂ ਨੂੰ ਕੁਛ ਪਤਾ ਨਹੀਂ ਕਿਹੜਾ ਐਨੀਮਲ ਆ ਜਾਣਾ ਕਦੋਂ ਫੂਡ ਮਿਲਣੀ ਹੈ ਸੋ ਦਿਸ ਐਂਗਜ਼ਾਈਟੀ ਵਾਜ਼ ਡਿਵੈਲਪਡ ਇਨ ਆਰ ਨੈਚੁਰਲ ਬੋਡੀ ਰੱਬ ਦੀ ਦੇਣ ਹੈ ਕਿ ਸਾਨੂੰ ਪਤਾ ਨਹੀਂ ਹੁਣ ਕਾਰਨਰ ਮੈਂ ਜਾਵਾਂਗਾ ਮੈਨੂੰ ਸੌਖਾ ਐਨੀਮਲ ਮਿਲੇਗਾ ਜਿਹੜਾ ਮੈਂ ਮਾਰ ਕੇ ਖਾ ਸਕਦਾ ਕਿ ਮੈਨੂੰ ਸ਼ੇਰ ਮਿਲ ਜਾਏਗਾ ਜੋ ਮੈਨੂੰ ਖਾ ਜਾਏਗਾ ਸੋ ਐਟ ਐਨੀ ਟਾਈਮ ਆਈ ਹੈਵ ਟੂ ਬੀ ਪ੍ਰੀਪੇਅਰਡ either to fight it or run away. So that fight or flight reaction, ਜਿਵੇਂ ਅਸੀਂ ਬੰਦਰਾਂ ਤੋਂ ਆਦਮੀ ਨਾ ਬਣ ਗਏ ਹਾਂ, that reaction has still stayed in our bodies. So what happens is ਜਦੋਂ ਸਾਨੂੰ unfamiliar situation ਮਿਲਦੀ ਹੈ ਜਿਵੇਂ ਨਵੀਂ ਜੌਬ ਦਾ ਪਹਿਲਾ ਦਿਨ ਹਾਂਜੀ ਬਿਲਕੁਲ you don't know what to expect, what's around the corner, ਸਾਡਾ ਬੌਸ ਕਿਵੇਂ ਸਾਡੇ ਕੋਵਰਕਰਸ ਕਿਵੇਂ ਕੰਮ ਮੈਨੂੰ ਸਮਝ ਆਏਗਾ ਕਿ ਨਹੀਂ and then you start to feel anxious. But once you get the hold of it ਇਟਸ ਫਾਈਨ ਤੁਸੀਂ ਸਟੇਬਲ ਮੂਡ 'ਚ ਆ ਜਾਂਦੇ ਹੋ ਜਿਵੇਂ ਡੇਲੀ ਰੂਟੀਨ ਬਣ ਜੇ ਤਾਂ ਦੈਨ ਯੂ ਸਟਾਰਟ ਟੂ ਗੈਟ ਅ ਹੈਂਗ ਆਫ ਇਟ ਸਕੂਲ ਦਾ ਪਹਿਲਾ ਦਿਨ ਜਾਂ ਤੁਸੀਂ ਦੇਖਦੇ ਹੋ ਕਿ ਮੈਂ ਸਕੂਲ ਵੀ ਜਾਣਾ ਕੰਮ ਵੀ ਕਰਨਾ ਮੈਂ ਕਿਵੇਂ ਮੈਨੇਜ ਕਰਾਂਗੀ ਯੂ ਫੀਲ ਐਂਕਸ਼ੀਅਸ ਓਵਰਵੈਲਮਡ ਕਹਿੰਦੇ ਆ ਲੋਕੀ ਇਟਸ ਨਾਰਮਲ ਇਟਸ ਅ ਵੇ ਫॉर ਆਰ ਬੋਡੀਜ਼ ਟੂ ਪੁਸ਼ ਆਰਸੈਲਵਸ ਫਾਰਵਰਡ ਕਿ ਯੂ ਕੈਨ ਡੂ ਦਿਸ ਇਟਸ ਅ ਚੈਲੰਜ ਬਟ ਜੇ ਇਹ ਐਂਗਜ਼ਾਈਟੀ ਹਰ ਚੀਜ਼ ਵਿੱਚ ਆਉਂਦੀ ਹੈ ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਹਾਂ ਅੱਜ ਅਤੇ ਮੈਨੂੰ ਐਂਗਜ਼ਾਈਟੀ ਇੰਨੀ ਆ ਰਹੀ ਕਿ ਮੇਰੇ ਮੂੰਹ ਗੱਲ ਵੀ ਨਹੀਂ ਹੋ ਰਹੀ ਮੇਰੇ ਪਿੱਠ 'ਚੋਂ ਪਸੀਨਾ ਚੋ ਰਿਹਾ then that is something that is extreme, that it is not healthy. Then you can call it anxiety कि I'm getting anxious by certain situations. Right? Going out and speaking in public या travel करना या किसी authority नाल गल करना मैनू बहुत anxiety होंदी है मैं नहीं गल कर सकती.
ਸੋ ਬੇਸਿਕਲੀ ਕਿ ਜਿੱਦਾਂ ਐਂਗਜ਼ਾਇਟੀ ਨਾਰਮਲ ਆ Yes. ਬਟ ਅਸੀਂ ਉਹਨੂੰ ਬਹੁਤ ਉਹਦਾ ਹਊਆ ਜਿਹਾ ਬਣਾਤਾ ਆ ਕਿ ਆਈ ਨੀਡ ਟੂ ਹੈਵ ਐਂਗਜ਼ਾਇਟੀ ਪਿਲਸ ਜਾਂ ਫਿਰ ਅਸੀਂ ਉਹਨੂੰ ਬਹੁਤ ਜ਼ਿਆਦਾ ਐਕਸਟ੍ਰੀਮ 'ਚ ਲੈ ਕੇ ਜਾਣਾ ਸ਼ੁਰੂ ਕਰਤਾ ਆਈ ਥਿੰਕ I wouldn't say ਹਵਾ ਬਣਾਇਆ but I think ਸਾਡੀ ਕੋਪਿੰਗ ਮੈਕੈਨਿਜ਼ਮ ਕੋਪਿੰਗ ਕਹਿੰਦੇ ਆ ਜਿਹੜਾ ਦਿਮਾਗ ਪ੍ਰੋਸੈਸ ਕਰਦਾ ਕਿ ਮੇਰੇ ਨਾਲ ਕੀ ਹੋ ਰਿਹਾ ਲਾਈਕ ਇਟਸ ਅ ਪ੍ਰੋਸੈਸ ਆਫ ਰਿਫਲੈਕਸ਼ਨ ਕਿ ਮੈਂ ਇਹ ਕਿਉਂ ਫੀਲ ਕਰ ਰਹੀ ਹਾਂ ਐਂਡ ਅੱਗੇ ਕੀ ਹੋ ਸਕਦਾ ਤੇ ਇਹ ਸੈਲਫ ਟਾਕ ਮਿਨੀਮਾਈਜ਼ ਹੋ ਰਹੀ ਹੈ ਸਾਡੀ ਸਪੈਸ਼ਲੀ ਆਉਂਦੀਆਂ ਜਨਰੇਸ਼ਨਸ ਵਿੱਚ ਬਿਕੋਜ਼ ਬਾਹਰ ਦੇ ਪ੍ਰੈਸ਼ਰ ਇੰਨੇ ਹੈਗੇ ਆ that you don't have time for yourself. ਆਈ ਥਿੰਕ ਤਾਂ ਹੀ ਸ਼ਾਇਦ ਆਪਣਾ ਜਿਹੜਾ ਵਾ ਐਂਗਜ਼ਾਇਟੀ ਦਾ ਜਿਹੜਾ ਕੇਸਿਸ ਆ ਬਹੁਤ ਜ਼ਿਆਦਾ ਵੱਧ ਰਿਹਾ ਕਿਉਂਕਿ ਅਸੀਂ ਮੋਸਟ ਆਫ ਦਾ ਟਾਈਮ ਅਸੀਂ ਸੋਸ਼ਲ ਮੀਡੀਆ 'ਤੇ ਰਹਿੰਦੇ ਹਾਂ ਅਸੀਂ ਦੇਖ ਰਹੇ ਹਾਂ ਕਿ ਆਈ ਥਿੰਕ ਐਂਗਜ਼ਾਇਟੀ ਵੱਧ ਹੀ ਤਾਂ ਰਹੀ ਹੈ ਕਿਉਂਕਿ ਅਸੀਂ ਦੂਜਿਆਂ ਵੱਲ ਵੇਖਣਾ ਜ਼ਿਆਦਾ ਸ਼ੁਰੂ ਕਰਤਾ ਆ ਟਿਕਟੋਕ 'ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਕਿ ਅੱਛਾ ਇਹਨੇ ਆਹ ਕਰ ਲਿਆ ਅੱਛਾ ਇਹ ਇੱਥੇ ਚਲਾ ਗਿਆ ਮੈਂ ਰਹਿ ਗਿਆ ਵੀ ਡੋਂਟ ਸਿਟ ਬੈਕ ਅਤੇ ਆਪਣੇ ਆਪ ਵੱਲ ਨਹੀਂ ਦੇਖਦੇ ਕਿ ਹਾਂ ਮੈਂ ਅੱਜ ਤੋਂ 10 ਦਿਨ ਪਹਿਲਾਂ ਕਿੱਥੇ ਸੀ ਜਾਂ ਸਾਲ ਪਹਿਲਾਂ ਕਿੱਥੇ ਸੀ ਉਹ ਚੀਜ਼ਾਂ ਆਪਣੇ 'ਚ ਕਿਤੇ ਨਾ ਕਿਤੇ ਜਿਹੜੀਆਂ ਆ ਉਹ ਲੈਗ ਕਰ ਰਹੀਆਂ ਆ they say comparison happiness the thief ਹੈ so ਜਿਹੜਾ ਅਸੀਂ ਇੱਕ ਦੂਜੇ ਨਾਲ ਦੇਖਦੇ ਹਾਂ ਰੀਸ ਕਰਦੇ ਹਾਂ ਉਹ ਸਾਡੀ ਖੁਸ਼ੀ ਖੋ ਲੈਂਦੀ ਹੈ so when you asked me about panic attacks is ਜਿਵੇਂ ਸਾਡੀ ਬੋਡੀ ਦਾ ਐਂਗਜ਼ਾਇਟੀ ਇੰਨੀ ਡੀਪਲੀ ਵਸ ਚੁੱਕੀ ਹੈ ਐਂਡ anytime you have like sometimes people don't even realize ਕਿ ਮੈਨੂੰ anxiety ਹੈ they just push through it ਕਿਉਂਕਿ ਜਿਵੇਂ rent pay ਕਰਨਾ ਪਿੱਛੇ ਘਰ ਪੈਸੇ ਭੇਜਨੇ ਆ right so then you don't have time ਕਿ just go ਤੇ crash ਹੋ ਜਾਂਦੇ ਹੋ ਕਿਉਂਕਿ ਸਾਡੇ ਕੋਲ ਕੋਈ ਹੁੰਦਾ ਵੀ ਨਹੀਂ ਕਿਉਂਕਿ ਅਸੀਂ ਪੇਰੈਂਟਸ ਨੂੰ ਵੀ ਪ੍ਰੈਸ਼ਰ ਨਹੀਂ ਦੇਣਾ ਚਾਹੁੰਦੇ ਅਤੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਜੇ ਈਵਨ ਦੋ ਸਾਨੂੰ ਪਤਾ ਵੀ ਹੋਵੇ ਕਈ ਵਾਰੀ ਇਹ ਪ੍ਰੋਬਲਮ ਹੁੰਦੀ ਹੈ ਕਿ ਸਾਨੂੰ ਪਤਾ ਹੈ ਕਿ ਅਸੀਂ ਇਸ ਪ੍ਰੋਬਲਮ 'ਚੋਂ ਲੰਘ ਰਹੇ ਹਾਂ ਪਰ ਅਸੀਂ ਉਹਨੂੰ ਐਡਰੈਸ ਨਹੀਂ ਕਰਨਾ ਚਾਹੁੰਦੇ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਸਾਡੇ ਪੇਰੈਂਟਸ ਉਸ ਚੀਜ਼ ਦੀ ਟੈਨਸ਼ਨ ਹੈ ਸੋ ਉਹ ਕਿਤੇ ਨਾ ਕਿਤੇ ਬਿਲਡਅਪ ਹੁੰਦੀ ਉਹ ਜਿਹੜੀ ਆ ਉਹ ਫਿਰ ਪੈਨਿਕ ਅਟੈਕਸ ਦੇ ਵਿੱਚ ਰੂਪ 'ਚ ਜਿਹੜੀ ਆਪਾਂ ਕਹਿ ਸਕਦੇ ਸੋ ਪੈਨਿਕ ਅਟੈਕਸ ਹੈਵ ਸਪੈਸਿਫਿਕ ਸਿੰਪਟਮਸ ਲਾਈਕ difficulty breathing, ਛਾਤੀ ਦੁਖ ਰਹੀ ਹੈ ਉਲਟੀਆਂ ਆ ਰਹੀਆਂ ਰਾਈਟ ਡਾਇਰੀਆ ਹੋ ਜਾਂਦਾ ਸਵੈਟਿੰਗ ਆਉਂਦੀ ਹੈ and you feel like you're getting a heart attacks not always sometimes body shake ਕਰਦੀ ਹੈ like ਹਰ ਬੰਦੇ 'ਚ differently show up ਕਰਦਾ but that attack is that you stop ਤੇ collapse not collapse but it's very difficult period of person so we cannot throw it lightly ਕਿ ਮੈਨੂੰ panic ਹੋ ਰਹੀ ਹੈ panic attack ਆ ਰਿਹਾ no it's just you're feeling anxious and that's a healthy response of our body but ਜੇ ਹਰ ਤੁਹਾਨੂੰ ਚੀਜ਼ਾਂ ਤੋਂ ਮੈਂ ਕਿਹਾ ਸੀ ਨਾ occupations ਜੇ ਤੁਹਾਡੀ ਡੇਲੀ occupations ਤੋਂ ਤੁਹਾਨੂੰ ਰੋਕ ਰਹੀ ਹੈ ਕਿ ਤੂੰ ਨਾ ਜਾ ਅਰਸ਼ਦੀਪ ਬਾਹਰ ਨਾ ਜਾ ਗੱਲ ਨਾ ਕਰ ਇਹ ਪੋਡਕਾਸਟ ਨਾ ਸ਼ੁਰੂ ਕਰ ਬਿਕੋਜ਼ ਲੋਕੀ ਕੀ ਸੋਚਣਗੇ then that is limiting your anxiety so that's the time to talk to other people that's so true ਬਹੁਤ ਵਧੀਆ ਲੱਗਿਆ ਇਹ ਡਿਫਰੈਂਸ ਜਾਣ ਕੇ ਕਿਉਂਕਿ ਅਸੀਂ ਖੁਦ ਇਹਨਾਂ ਚੀਜ਼ਾਂ 'ਚੋਂ ਲੰਘੇ ਹੁੰਦੇ ਹਾਂ ਬਟ ਜਦੋਂ ਉਹਨੂੰ ਐਕਚੁਅਲੀ ਆਪਾਂ ਇੱਕ ਲੈਵਲ ਪਿੱਛੇ ਬੈਠ ਕੇ ਉਹਨੂੰ ਦੇਖਦੇ ਹਾਂ ਕਿ ਯੈਸ ਹਾਊ ਯੂ ਡੈਲਟ ਵਿਦ ਸੋ ਇੱਕ ਤਰੀਕਾ ਕਿ ਓਕੇ ਇੱਕ ਦੋ ਟਿਪਸ ਇਹੋ ਜਿਹੀਆਂ ਜੇ ਕਿਸੇ ਨੂੰ ਲੱਗਦਾ ਆ ਜੇ ਮੰਨ ਲਓ ਮੈਨੂੰ ਵੀ ਕਿ ਮੈਨੂੰ ਉਹ ਲੱਗ ਰਿਹਾ ਕਿ ਮੈਨੂੰ ਐਂਗਜ਼ਾਇਟੀ ਹੋ ਰਹੀ ਹੈ ਜਾਂ ਫਿਰ ਮੈਂ ਉਸ ਫੇਜ਼ 'ਚ ਹਾਂ ਕਿ ਮੈਨੂੰ ਮੇਬੀ ਪੈਨਿਕ ਫੀਲ ਹੋ ਰਿਹਾ ਆ ਤਾਂ ਕੋਈ ਇੱਕ ਦੋ ਟਿਪਸ ਕਿ ਜਿਹੜੀਆਂ ਸਾਨੂੰ ਹੈਲਪ ਕਰ ਸਕਦੀਆਂ ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰਨ ਦੇ ਵਿੱਚ ਕੋਈ ਇਹੋ ਜਿਹੀਆਂ ਦੱਸੋਗੇ ਤੁਸੀਂ many tips and tricks one is grounding the anxiety is usually based on something that has happened or something that is yet to happen not what is happening right now ठीक है किसी situation में तुसी जा रहे हो या किसी situation में निकले हो and that's your body responding so when you're feeling anxious like right now ਆਪਾਂ ਦੋਨੋਂ ਬੈਠੇ ਆ ਸਾਡੇ ਸਿਰ ਤੇ ਛੱਤ ਹੈਗੀ ਹੈ ਤੁਹਾਡੇ ਟੇਬਲ ਤੇ ਪਾਣੀ ਪਿਆ ਤੁਸੀਂ ਸਵੇਰੇ ਬ੍ਰੈਕਫਾਸਟ ਖਾ ਕੇ ਆਏ ਸੀ same with me we are blessed exactly we are much more grateful and grateful feel karna grateful so ground yourself the other thing is ਦੀਵਾਰਾਂ ਦਾ ਰੰਗ ਕੀ ਹੈ ਇਹ ਮੇਰੇ ਕੋਲ ਪੈਨ ਪਿਆ ਕੌਨਸ਼ੀਅਸ ਹੋਣਾ ਇਹਦਾ ਟੈਕਸਚਰ ਕੀ ਹੈ ਇਹਦੇ ਤੇ ਰਬੜ ਚੜਿਆ ਜਾਂ ਪਲਾਸਟਿਕ ਹੈਗਾ ਇਹ ਟਿਚ ਕਰਦਾ ਕਿ ਨਹੀਂ ਰਾਈਟ to start to ground yourself and come back to your reality. The second trick that I really find is that you talk to your anxiety. You talk to your panic. कि मैं तानू देख सकती हूँ and I do it. I feel anxious sometimes and I say, I see your anxiety. I see you. And I know I'm trying to understand कि तुसी किधरों आए हो, क्यों आए हो? क्योंकि किसी ने मैंने कुछ किया है तो मैंने इंज लग रहा है मैं फेलियर हाँ
ਜਾਂ ਮੈਂ ਗੁੱਡ ਇਨਫ ਨਹੀਂ ਹਾਂ, ਜਾਂ ਇਟਸ ਆਲ ਆਰ ਇਨਰ ਥਾਟਸ, Obviously. ਜਾਂ ਮੈਂ ਉਸ ਤੋਂ ਬੈਟਰ ਨਹੀਂ ਹਾਂ ਇਸ ਲਈ ਸ਼ੀ ਇਜ਼ ਸਕਸੀਡਿੰਗ ਐਂਡ ਆਈ ਐਮ ਨੋਟ, ਔਰ ਦੇ ਸੈਡ ਸਮਥਿੰਗ ਦੇ ਥਿੰਕ that I am not capable of doing this task but I am, or maybe I'm not, ਜਿਵੇਂ ਇਹ ਸਾਰੇ ਸਾਡੇ ਨੈਗੇਟਿਵ ਥਾਟਸ ਆ ਜਾਂਦੇ. ਸੋ the trick is to talk to it. ਤੁਹਾਡੇ ਅੰਦਰ ਹੈ, ਸੋ ਟਰੀਟ ਇਟ ਵਿਦ ਲਵ, ਸੇ ਯੂ ਆਰ ਪਾਰਟ ਆਫ ਮੀ. ਐਂਗਜ਼ਾਇਟੀ, ਮੈਂ ਤੁਹਾਨੂੰ ਦੇਖ ਸਕਦੀ ਹਾਂ, ਮੈਂ ਤੁਹਾਨੂੰ ਮਹਿਸੂਸ ਕਰ ਸਕਦੀ ਹਾਂ, ਅਤੇ ਮੈਂ ਤੁਹਾਨੂੰ ਅਲਾਉ ਕਰਾਂਗੀ. ਤੁਸੀਂ ਜਿੰਨੀ ਦੇਰ ਰਹਿਣਾ ਰਹੋ, ਫਿਰ ਨਿਕਲ ਜਾਓ, ਬਿਕੋਜ਼ ਆਈ ਨੀਡ ਟੂ ਮੂਵ ਫੋਰਵਰਡ. ਇਹ ਤਾਂ ਉਹੀ ਗੱਲ ਹੈ ਨਾ ਕਿ ਜਿੰਨਾ ਜ਼ਰੂਰੀ ਆਪਾਂ ਨੂੰ ਕਮਿਊਨੀਕੇਸ਼ਨ ਕਹਿੰਦੇ ਆ ਕਿ ਸਾਰਿਆਂ ਦੇ ਨਾਲ ਆਪਣੇ ਆਲੇ ਦੁਆਲੇ ਇੰਪੋਰਟੈਂਟ ਆ, ਓਨਾ ਜ਼ਰੂਰੀ ਹੈ ਕਿ ਅਸੀਂ ਪਿੱਛੇ ਬਹਿ ਕੇ ਆਪਣੇ ਆਪ ਨਾਲ ਵੀ ਉਹ ਗੱਲਾਂ ਬਾਤਾਂ ਜਿਹੜੀਆਂ ਕਰ ਸਕੀਏ, ਤਾਂ ਕਿ ਆਪਣੇ ਆਪ ਬਾਰੇ ਥੋੜ੍ਹਾ ਬੈਟਰ ਅੰਡਰਸਟੈਂਡ ਕਰ ਸਕੀਏ. ਸੋ ਹੁਣ ਬੀਇੰਗ ਅ ਥੈਰੇਪਿਸਟ ਤੁਸੀਂ ਕਾਉਂਸਲਿੰਗ ਕਰਦੇ ਹੋ, ਰਾਈਟ? ਸੋ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਕਾਉਂਸਲਿੰਗ ਜਿਹੜੀ ਆ ਉਹ ਕਿਸ ਤਰੀਕੇ ਨਾਲ ਹੈਲਪ ਕਰਦੀ ਆ, ਕਿਉਂਕਿ ਜਿੱਦਾਂ ਮੈਨੂੰ ਸੁਣਨ 'ਚ ਆਉਂਦਾ ਵਾ ਕਿ ਜੇ ਤੁਸੀਂ ਸਪਿਰਿਚੁਅਲ ਆ ਤਾਂ ਤੁਹਾਨੂੰ ਕਾਉਂਸਲਿੰਗ ਦੀ ਲੋੜ ਨਹੀਂ, ਇਹ ਇਟਸ ਅ ਵੈਸਟਰਨ ਵਰਲਡ ਥਿੰਗ, ਹੈ ਨਾ? ਬਟ ਉਹਦੇ ਵਿੱਚ ਕਾਉਂਸਲਿੰਗ ਕਿਸ ਤਰੀਕੇ ਨਾਲ ਹੈਲਪ ਕਰਦੀ ਆ, ਅਤੇ ਉਹਦਾ ਕਿਹੜਾ ਇੱਕ ਬੇਸਿਕ ਆਸਪੈਕਟ ਆ ਜਿਹੜਾ ਕਿ ਲੋਕਾਂ ਨੂੰ ਐਕਚੁਅਲੀ ਹੈਲਪ ਕਰਦਾ ਆ? ਸੋ ਕਾਉਂਸਲਿੰਗ ਇਜ਼ ਅ ਵੈਸਟਰਨ ਐਸਪੈਕਟ, ਬਿਕੋਜ਼ ਵੈਸਟਰਨ ਕਲਚਰ ਹੈਗੀ ਹੈ ਇੰਡੀਵਿਜੂਅਲਿਸਟਿਕ ਕਲਚਰ. ਹਰ ਘਰ ਵਿੱਚ 2 ਪੇਰੈਂਟਸ 2 ਬੱਚੇ, sometimes single people living or living with roommates, right? As international students ਦਾ ਹਾਲ ਦੇਖੋ. ਤੁਸੀਂ ਸਾਡੀ ਕਲਚਰ 'ਚ ਵਾਪਸ ਚਲੋ, ਇੰਡੀਆ, ਪੰਜਾਬ ਚੱਲੋ, ਅਤੇ ਲੋਕ ਸ਼ਹਿਰਾਂ 'ਚ ਜਾਂ ਪਿੰਡਾਂ 'ਚ ਆਪਣੀ ਫੈਮਿਲੀ ਦੇ ਕੋਲ ਜਾਂ ਨਾਲ ਰਹਿੰਦੇ ਹੈ, ਐਂਡ ਜੋ ਵੀ ਪ੍ਰੋਬਲਮ ਹੁੰਦੀ ਹੈ ਇਕੱਠੇ ਫੇਸ ਕਰਦੇ ਆ. ਅਤੇ ਜੇ ਐਗਜ਼ਾਮ ਫੇਲ ਕਰਤਾ, ਕੋਈ ਨਹੀਂ ਬੇਟਾ, ਕੋਈ ਨਹੀਂ, ਅਸੀਂ ਟਿਊਸ਼ਨ ਲਾ ਦਾਂਗੇ, ਚੱਲ ਇੱਧਰ ਕਰ ਉੱਧਰ ਕਰ, ਰਾਈਟ? ਯੂ ਹੈਵ ਸੋ ਮੈਨੀ ਸਪੋਰਟਸ ਦੈਟ ਯੂ ਡੋਂਟ ਇਵਨ ਰੀਅਲਾਈਜ਼. in western world that is missing, and ਜਿਹੜੇ international students ਆਉਂਦੇ ਉਹ ਸਭ ਤੋਂ ਜ਼ਿਆਦਾ loss ਹੈ. they lose their support system. so that's why ਉਹ feelings of loss and hopelessness ਆਉਂਦੀਆਂ, because ਕਈ ਵਾਰੀ ਅਸੀਂ ਪੇਰੈਂਟਸ ਨਾਲ ਸ਼ੇਅਰ ਵੀ ਨਹੀਂ ਕਰਦੇ ਜਦੋਂ ਘਰ ਨਾਲ ਰਹਿ ਰਹੇ ਹੁੰਦੇ ਹਾਂ, ਬਟ ਉਹਨਾਂ ਦੀ ਪ੍ਰੈਜ਼ੈਂਸ ਇਜ਼ ਇਨਫ ਕਿ ਸਾਡੇ ਸਿਰ ਤੇ ਕੋਈ ਹੈਗਾ. ਜਾਂ ਜਿਵੇਂ ਪੇਰੈਂਟਸ ਨਾਲ ਅੱਛੀ ਰਿਲੇਸ਼ਨਸ਼ਿਪ ਨਹੀਂ ਹੈਗੀ ਤਾਂ somebody is there, ਭੈਣ ਭਰਾ ਜਾਂ ਕੋਈ ਚਾਚਾ ਮਾਮਾ, ਕੋਈ ਹੈਗਾ ਜਿਹੜਾ ਹੈਲਪ ਕਰਦਾ, ਰਾਈਟ? ਤੁਹਾਨੂੰ ਕੋਈ ਸੇਫ ਪਰਸਨ ਹੈਗਾ. ਐਂਡ ਕਮਿੰਗ ਟੂ ਥੀਸ ਕੰਟਰੀਜ਼ ਯੂ ਲੂਜ਼ ਦੈਟ ਪਰਸਨ. ਦੇ ਆਰ ਨਾਟ ਆਲਵੇਜ਼ ਅਵੇਲੇਬਲ. ਫੋਨ ਇਜ਼ ਨਾਟ ਦ ਸੇਮ ਐਜ਼ ਫਿਜ਼ੀਕਲ ਪ੍ਰੈਜ਼ੈਂਸ. ਦੈਟ ਇਜ਼ ਵਾਈ ਇਹ ਕਾਉਂਸਲਿੰਗ. ਅਤੇ ਇੱਧਰ ਦੀ ਕਲਚਰ ਜਿਹੜੀ ਵੈਸਟਰਨਾਈਜ਼ ਕਲਚਰ ਹੈ, ਦੈਟ ਇਜ਼ ਕੰਪਲੀਟਲੀ ਡਿਫਰੈਂਟ. ਦੇ ਡੋਂਟ ਰਿਲਾਈ ਔਨ ਈਚ ਅਦਰ ਲਾਈਕ ਆਰ ਕਲਚਰ ਡਜ਼. ਐਗਜ਼ੈਕਟਲੀ. ਅਤੇ ਫਿਰ ਉਹਨਾਂ ਲਈ ਇਹ ਨੋਰਮਲ ਹੈ, ਕਿਉਂਕਿ ਸਾਨੂੰ ਅਲਾਓ ਵੀ ਨਹੀਂ ਨਾ ਕਰਦਾ. ਇੱਧਰ ਦਾ ਵਰਕ ਕਲਚਰ ਇਜ਼ ਕੰਪਲੀਟਲੀ ਡਿਫਰੈਂਟ ਫਰੋਮ ਇੰਡੀਆ, ਕਿ ਇੱਥੇ ਆ ਕੇ ਨੋ ਡਾਊਟ ਫੈਮਿਲੀਜ਼ ਵੀ ਆ ਜਾਂਦੀਆਂ ਆ, ਬਟ ਅਸੀਂ ਓਨੇ ਈਜ਼ੀ ਲਾਈਫ ਜਿਹੜੀ ਉੱਥੇ ਆਪਾਂ ਐਕਸਪੈਕਟ ਕਰਦੇ ਹਾਂ, ਕਿਉਂਕਿ ਅਸੀਂ ਇੱਥੇ ਰੈਂਟ ਵੀ ਭਰਨਾ, ਅਸੀਂ ਆਪਣਾ ਗਰੋਸਰੀ ਵੀ ਕਰਨੀ ਆ, ਅਸੀਂ ਆਪਣਾ ਪਿੱਛੇ ਦੇ ਜਿਹੜੇ ਖਰਚੇ ਪਾਣੀ ਉਹ ਵੀ ਦੇਖਣੇ ਆ, ਅੱਗੇ ਦਾ ਵੀ ਕਈ ਵਾਰੀ ਸਾਨੂੰ ਸੋਚਣਾ ਪੈਂਦਾ ਆ. ਸੋ ਇਟਸ ਲਾਈਕ ਸੋ ਮੱਚ ਹੇਅਰ. ਅਤੇ ਜੇ ਤੁਸੀਂ ਇੱਕ ਦਿਨ ਕੰਮ ਨਾ ਕਰੋ ਤਾਂ ਤੁਹਾਡੀ ਪੂਰੀ ਦੀ ਪੂਰੀ ਲਾਈਫ ਜਿਹੜੀ ਉਹ ਮਤਲਬ ਸਟਾਪ ਹੋ ਜਾਂਦੀ ਹੈ. ਇਟਸ ਜਸਟ ਕੋਲਾਈਡ. ਸੋ ਉਹ ਕਿਤੇ ਨਾ ਕਿਤੇ ਵੈਰੀ ਰਾਈਟ ਪੁਆਇੰਟ ਲੱਗਾ ਮੈਨੂੰ. ਪਰ ਕਿਤੇ ਨਾ ਕਿਤੇ ਆਈ ਬਿਲੀਵ ਜੋ ਮੇਰਾ ਪੁਆਇੰਟ ਆਫ ਵਿਊ ਆ, ਕਿ ਜਿੱਦਾਂ ਆਪਾਂ ਪਿੱਛੇ ਵੀ ਗੱਲ ਕਰੀਏ ਹੈ ਨਾ, ਕਿ ਪਿੱਛੇ ਵੀ ਆਈ ਥਿੰਕ ਕਾਉਂਸਲਿੰਗ ਕੈਨ ਹੈਲਪ, ਕਿਉਂਕਿ ਕਈ ਬੱਚੇ ਜਿੱਦਾਂ ਇੱਦਾਂ ਇਵੇਂ ਦੇ ਹੁੰਦੇ ਆ ਕਿ ਕਈ ਘਰਾਂ ਦੇ ਵਿੱਚ ਓਪਨ ਮਾਈਂਡਡ ਜਿਹੜੀਆਂ ਕਨਵਰਜ਼ੇਸ਼ਨ ਆ, ਜਿਹੜੀਆਂ ਅਨਕੰਫਰਟੇਬਲ ਜਿੱਦਾਂ ਆਪਾਂ ਬੋਲ ਦਿੰਦੇ ਹਾਂ ਕਿ ਹੋ ਜਾਂਦੀਆਂ, ਉਹ ਅਸੀਂ ਖੁੱਲ੍ਹ ਕੇ ਨਹੀਂ ਕਰ ਪਾਉਂਦੇ, ਹੈ ਨਾ? ਅਤੇ ਉੱਥੇ ਆਈ ਥਿੰਕ ਤੁਹਾਨੂੰ ਜੇ ਪਹਿਲਾਂ ਤਾਂ ਤੁਸੀਂ ਜਿੱਦਾਂ ਹੁਣ ਫਰੈਂਡਸ ਦੇ ਕੋਲ ਜਾਂਦੇ ਆ, ਤਾਂ ਇੱਥੇ ਵੀ ਜੇ ਆਪਾਂ ਫਰੈਂਡਸ 'ਤੇ ਰਿਲਾਈ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਯੂ ਨੈਵਰ ਨੋ ਕਿ ਕੌਣ ਤੁਹਾਡੇ ਨਾਲ ਕੋਈ ਫਾਇਦੇ ਲਈ ਗੱਲ ਕਰ ਰਿਹਾ ਆਪਣੇ, ਜਾਂ ਫਿਰ ਕਿ ਉਹਨੇ ਕਿਸ ਪੁਆਇੰਟ ਆਫ ਵਿਊ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਆ. ਸੋ ਆਈ ਥਿੰਕ ਇਟਸ ਬੈਟਰ, ਮੇਰੇ ਪੁਆਇੰਟ ਆਫ ਵਿਊ ਤੋਂ, ਕਿ ਕਾਉਂਸਲਿੰਗ ਇੱਕ ਪ੍ਰੋਫੈਸ਼ਨਲ ਆ ਜਿਹਨੂੰ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ. ਹੀ ਔਰ ਸ਼ੀ ਇਜ਼ ਵਰਕਿੰਗ ਫॉर ਯੋਰ ਓਨ ਬੈਨੀਫਿਟ, ਹੈ ਨਾ? ਉਹ ਤੁਹਾਨੂੰ ਤੁਹਾਡੀ ਸਿਚੁਏਸ਼ਨ ਨੂੰ ਐਨਾਲਾਈਜ਼ ਕਰਕੇ ਤੁਹਾਨੂੰ ਸਹੀ ਸਲਾਹ ਦੇ ਸਕਦੇ ਆ, ਜਿੱਦਾਂ ਪਿੰਡਾਂ 'ਚ ਸਰਪੰਚ ਆਪਾਂ ਇਨਵੋਲਵ ਕਰਦੇ ਸੀ. ਇਟਸ ਕਾਈਂਡ ਆਫ ਆਈ ਥਿੰਕ ਅ ਸੇਮ ਡਿਊਟੀ, ਰਾਈਟ? ਤੁਸੀਂ ਮੇਰੇ ਤੋਂ ਵੀ ਜ਼ਿਆਦਾ ਬਿਹਤਰ ਡੈਫੀਨੇਸ਼ਨ ਦਿੱਤੀ ਹੈ, ਬਟ ਦੈਟਸ ਵਾਟ ਆਈ ਵਾਜ਼ ਗੈਟਿੰਗ ਟੂ ਇਜ਼ ਦੈਟ ਆਪਾਂ ਸਾਰੇ ਆਪਣੇ ਪਰਸਪੈਕਟਿਵ ਲੈ ਕੇ ਆਉਂਦੇ ਹਾਂ ਹਰ ਚੀਜ਼ ਤੋਂ. ਅਤੇ ਮੈਂ ਆਪਣੀ ਮਦਰ ਨੂੰ ਜਾਂ ਫਰੈਂਡ ਨੂੰ ਗਾਈਡ ਕਰਨਾ, ਮੈਂ ਆਪਣੇ ਐਕਸਪੀਰੀਅੰਸਿਸ ਤੋਂ ਕਰਾਂਗੀ, ਐਂਡ ਨੋਇੰਗ ਦੇਅਰ ਪਾਸਟ ਐਂਡ ਵਟ ਦੇਅਰ ਕਪੈਸਿਟੀਜ਼ ਆਰ, ਤਾਂ ਉਹਨਾਂ ਦੀ ਸਟਰੈਂਥ ਕੀ ਹੈ, ਵੀਕਨੈਸ ਕੀ ਹੈ. ਬਟ ਵੈਨ ਯੂ ਗੋ ਟੂ ਅ ਪ੍ਰੋਫੈਸ਼ਨਲ, ਦੇ ਨੋ, ਲਾਈਕ ਆਈ ਫੀਲ ਕਿ ਸਾਡੇ ਪੇਰੈਂਟਸ ਨੂੰ ਜੋ ਉਹਨਾਂ ਦੇ ਪੇਰੈਂਟਸ ਨੇ ਸਿਖਾਇਆ, ਜੋ ਉਹਨਾਂ ਨੇ ਸਹੀ ਕੀਤਾ, ਸਾਡੇ ਨਾਲ ਪਾਸ ਆਨ ਕਰਤਾ. ਐਂਡ ਮੋਸਟ ਆਫ ਦ ਪੇਰੈਂਟਸ ਆਈ ਫੀਲ ਜਿਹੜੇ ਉਹਨਾਂ ਨਾਲ ਗਲਤੀਆਂ ਹੋਈਆਂ ਉਹ ਸਾਡੇ ਨਾਲ ਰਿਪੀਟ ਨਹੀਂ ਕੀਤੀਆਂ, ਬਟ ਫਿਰ ਵੀ ਗਲਤੀਆਂ, ਲਾਈਕ
some things I think all of us grow up with that we were not comfortable with in our childhood. That impacts us. That leads to so much of our mental health coping. Exactly. And when you talk to somebody who's educated, ਹੁਣ ਮੈਂ ਤੁਹਾਡੇ ਨਾਲ ਤੁਹਾਨੂੰ define ਕਰਤੀ anxiety ਕੀ ਹੈ, right? If I hadn't gone to school ਤੇ ਮੈਂ ਕਿਤਾਬਾਂ ਨਹੀਂ ਪੜ੍ਹੀਆਂ ਹੁੰਦੀਆਂ ਤਾਂ ਮੈਨੂੰ ਵੀ ਨਹੀਂ ਪਤਾ ਹੋਣਾ. ਨਹੀਂ ਸਮਝ ਆਣੀ ਸੀ. So as I have spent my life's time, energy to study it, to apply it on people. So as a therapist, I highly value therapy, counseling, kyunki a reason because therapists and counselors can offer unbiased opinion. ਬਿਲਕੁਲ. ਤੁਹਾਨੂੰ judge ਨਹੀਂ ਕਰਨਗੇ, ਤੁਹਾਡੇ root cause problem ਦੇਖਣਗੇ and then they will help you come out of it. ਬਿਲਕੁਲ. ਹੁਣ ਜਿੱਦਾਂ ਤੁਸੀਂ ਕਾਫੀ ਡਿਫਰੈਂਟ ਕਲਾਇੰਟਸ ਦੇ ਨਾਲ ਡੀਲ ਕਰਦੇ ਆ, ਹੈ ਨਾ, ਸੋ ਬੇਸਿਕਲੀ ਜਦੋਂ ਵੀ ਤੁਸੀਂ ਕਾਉਂਸਲਿੰਗ ਕਰਦੇ ਆ ਤਾਂ ਉਹਦਾ ਬੇਸਿਕ ਰੂਟ ਕੋਈ ਨਾ ਕੋਈ ਹੁੰਦਾ ਹੋਊਗਾ ਜਿਹੜਾ ਕਿ ਬੰਦੇ ਨੂੰ ਐਂਗਸ਼ੀਅਸ ਫੀਲ ਕਰਾ ਰਿਹਾ, ਜਾਂ ਫਿਰ ਕਈ ਵਾਰੀ ਜਿੱਦਾਂ ਆਪਾਂ ਲੈਟਸ ਸੇ ਫॉर ਮੀ ਮੈਨੂੰ ਇੱਦਾਂ ਲੱਗਦਾ ਕਿ ਇਟ ਕੁਡ ਬੀ ਅ ਟਰਾਮਾ, ਹੈ ਨਾ, ਕਿ ਟਰਾਮਾਸ ਜਿਹੜੇ ਯੂਜੂਅਲੀ ਆ ਬੰਦੇ ਨੂੰ ਜੋ ਵੀ ਉਹਦੇ ਮਾਈਂਡ 'ਚ ਥਾਟਸ ਆ ਰਹੇ ਆ ਉਹਨੂੰ ਕ੍ਰੀਏਟ ਕਰਦੇ ਆ, ਰਾਈਟ? ਸੋ ਉਹ ਟਰਾਮਾਸ ਤੁਹਾਨੂੰ ਕਿਵੇਂ ਲੱਗਦਾ ਕਿ ਉਹ ਕਿਵੇਂ ਲਾਈਕ ਅਚਾਨਕ ਹੋ ਜਾਂਦੇ ਆ, ਜਾਂ ਫਿਰ ਜਾਂ ਉਹ ਕਿੱਦਾਂ ਮਤਲਬ ਕਿ ਉਹ ਬੰਦੇ ਦੀ ਲਾਈਫ ਦੇ ਵਿੱਚ ਆਉਂਦੇ ਤੇ ਕਿੱਦਾਂ ਉਹ ਅਫੈਕਟ ਕਰਦੇ ਆ? there are various kinds of traumas in life, and trauma ਕਿਸੇ ਚੀਜ਼ ਤੋਂ ਵੀ ਫੀਲ ਹੋ ਸਕਦਾ. loss of a parent in early age can be traumatic, ਜਿਵੇਂ mother ਜਾਂ father pass away ਕਰ ਜਾਣ, and then ਜੇ as a male or a female oldest sibling you have had to take over certain responsibilities, that it means loss of childhood and early maturing. ਤੇ ਉਹ in itself is a trauma. Yes. On the other hand, ਜੇ ਤੁਹਾਡੇ ਦੋਨੋਂ parents ਸਲਾਮਤ ਨੇ ਤੇ they didn't treat you well, ਤੁਹਾਨੂੰ ਜੁੱਤੀਆਂ ਪਈਆਂ, ਬੈਲਟਾਂ ਪਈਆਂ, right? They were angry, they were not able to contain their, ਉਹਨਾਂ ਨੂੰ ਉਹੀ ਪਤਾ ਸੀ, ਉਹੀ ਕਿ ਉਹਨਾਂ ਦੀ ਆਪਣੀ ਉਹਨਾਂ ਨੇ ਕਦੀ ਕਮਿਊਨੀਕੇਟ ਨਹੀਂ ਕੀਤਾ ਕਿ ਮੈਨੂੰ ਜੋ ਤੂੰ ਕਰ ਰਿਹਾ ਮੈਨੂੰ ਅੱਛਾ ਨਹੀਂ ਲੱਗ ਰਿਹਾ, ਤੂੰ ਸਟਾਪ ਕਰ ਜਾ. ਬਟ ਇਹ ਨਹੀਂ ਕਹਿਣਾ, ਬਟ ਸਿੱਧਾ ਜਾ ਕੇ ਇੱਕ ਪੈ ਜਾਣੀ, right? And that's the culture. It still is in many houses, unfortunately. ਤੇ that becomes traumatic because ਸਾਨੂੰ feeling ਆਉਂਦੀ ਹੈ as children ਕਿ we are not accepted for what we are. We have to be somebody else. ਕਿ ਸਾਨੂੰ ਜਾਂ responsibility ਜ਼ਿਆਦਾ ਲੈਣੀ ਪੈ ਰਹੀ ਹੈ ਜਾਂ ਜੋ ਵੀ ਮੈਂ ਕਰਦੀ ਹਾਂ ਠੀਕ ਨਹੀਂ ਕਰਦੀ. So then when you have to come out ਤੇ ਆਪਣੇ ਆਪ ਜ਼ਿੰਦਗੀ ਜੀਣੀ ਪੈਂਦੀ ਹੈ, that those are inner beliefs, core beliefs ਕਹਿੰਦੇ ਆ. Either I'm not enough, I can never be good, ਤੇ ਕੋਪ ਕਿਵੇਂ ਕਰਨਾ, ਗੁੱਸੇ ਨਾਲ, ਲੜਾਈਆਂ ਕਰਨੀਆਂ, ਕਿਉਂਕਿ ਦੇਖਿਆ ਹੀ ਅਸੀਂ ਉਹੀ ਆ, ਸਾਨੂੰ ਕਿਸੇ ਨੇ ਸਿਖਾਇਆ ਨਹੀਂ. ਆਈ ਥਿੰਕ ਜਿੱਦਾਂ ਤੁਸੀਂ ਕਲਚਰ ਮੈਂਸ਼ਨ ਕੀਤਾ, ਆਈ ਬਿਲੀਵ ਕਿ ਆਪਣਾ ਕਲਚਰਲ ਥਿੰਗ ਹੈਗੀ ਆ. ਯੈਸ, ਕਲਚਰ ਮੈਨੂੰ ਲੱਗਦਾ ਕਿ ਇੱਕ ਲਿਮਿਟਡ ਤੱਕ ਆਪਾਂ ਨੂੰ ਰੱਖਣਾ ਚਾਹੀਦਾ ਆ, ਜਿਹਨੂੰ ਫੋਲੋ ਕਰਨਾ ਚਾਹੀਦਾ. ਬਟ ਸਾਡੇ ਕਲਚਰ 'ਚ ਨਾ ਇਨਬਿਲਡ ਚੀਜ਼ਾਂ ਆ ਕੁਛ, ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਤੁਹਾਨੂੰ ਮਤਲਬ ਕਿ ਮੇਰੇ ਨਾਲ ਵੀ ਪਰਸਨਲੀ ਇਹ ਚੀਜ਼ ਹੋਈ ਆ ਕਿ ਇਹ ਜਾਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਤਾਂ ਬੋਲਦੀ ਬਹੁਤ ਹੈ, ਜਾਂ ਫਿਰ ਇਹਨੂੰ ਜ਼ਿਆਦਾ ਪਤਾ ਵਾ, ਜਾਂ ਫਿਰ ਕੋਈ ਚਾਹੇ ਬੀਇੰਗ ਅ ਮੈਨ ਔਰ ਅ ਵੂਮਨ, ਹੈ ਨਾ, ਜਿਹੜਾ ਬੰਦਾ ਕਮਿਊਨੀਕੇਟ ਕਰਨ ਦੀ ਕੋਸ਼ਿਸ਼ ਕਰਦਾ ਜਾਂ ਫਿਰ ਅਵੇਅਰਨੈਸ ਲਿਆਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਅਸੀਂ ਗਲਤ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਰਾਦਰ ਦੈਨ ਕਿ ਅਸੀਂ ਬੈਠ ਕੇ ਇੱਕ ਸਟੈਪ ਬੈਕ ਲੈ ਕੇ ਸਮਝਣ ਦੀ ਕੋਸ਼ਿਸ਼ ਕਰੀਏ ਇੱਕ ਸਿਚੁਏਸ਼ਨ ਨੂੰ, ਹੈ ਨਾ. ਬਟ ਆਈ ਥਿੰਕ ਇੱਥੇ ਕਾਉਂਸਲਿੰਗ ਜਿਹੜੀ ਆ ਮੈਨੂੰ ਲੱਗਦਾ ਕਿ ਬਹੁਤ ਬੈਟਰ ਤਰੀਕੇ ਨਾਲ ਹੈਲਪ ਕਰਦੀ ਆ. Another thing that goes on in our community is people pleasing. ਸਾਨੂੰ ਸਿਖਾਇਆ ਗਿਆ ਕਿ ਮਾਂ ਪਿਓ ਨਾਲ ਅੱਗੇ ਨਹੀਂ ਬੋਲਣਾ, ਵੱਡਿਆਂ ਤੋਂ ਅੱਗੇ ਬੋਲਣਾ ਨਹੀਂ ਹੈ, ਕਲਾਸਰੂਮ 'ਚ ਹੱਥ ਖੜਾ ਕਰਕੇ ਕੁਛ ਨਹੀਂ ਬੋਲਣਾ, ਟੀਚਰ ਨੂੰ ਬਸ ਚੁੱਪ ਕਰਕੇ ਸਿੱਖ ਕੇ ਆ ਜਾਓ ਵਾਪਸ. And this culture is totally opposite. Exactly. We are all about boundaries now. The generation is all about boundaries. ਤੇ ਉਹਦੇ ਵਿੱਚ ਵੀ conflict ਆ ਰਿਹਾ ਅੱਜ ਕੱਲ੍ਹ ਸਟੂਡੈਂਟਸ ਦਾ ਕਿ ਮੈਂ ਹੁਣ ਆਪਣੇ ਪੇਰੈਂਟਸ ਨੂੰ ਦੱਸਾਂ ਕਿ ਨਹੀਂ, ਕਿ ਮੈਂ ਇਹ ਨਹੀਂ ਕਰ ਸਕਦੀ. They just expect it and maybe they will understand. Exactly. But ਸਾਨੂੰ ਇੰਨਾ ਪ੍ਰੈਸ਼ਰ ਹੈ ਕਿ ਦੂਜਿਆਂ ਨੂੰ ਨਾ ਨਹੀਂ ਕਰਨਾ. ਇਹ ਮੈਨੂੰ ਪਰਸਨਲੀ ਇਹ ਚੀਜ਼ ਬਹੁਤ ਕਈ ਵਾਰੀ ਨਾ ਮੈਨੂੰ ਰੜਕਦੀ ਹੁੰਦੀ ਆ, ਕਿਉਂਕਿ ਹੁਣ ਐਜੂਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਉਹਨਾਂ ਫੈਮਿਲੀਜ਼ 'ਚੋਂ ਆਉਂਦੇ ਹਾਂ ਜਿੱਥੇ ਬਾਹਰਲਿਆ ਕੋਈ ਐਜੂਕੇਟਿਡ ਹੁੰਦਾ ਹੈ ਸੀਗਾ ਨਹੀਂ, ਹੈ ਨਾ, ਉਹਨਾਂ ਨੂੰ ਚੀਜ਼ਾਂ ਆਪਣੇ ਪਰਸਪੈਕਟਿਵ ਨਾਲ ਪਤਾ ਹੁੰਦੀਆਂ. ਸੋ ਜਦੋਂ ਤੁਸੀਂ ਐਜੂਕੇਸ਼ਨ ਲੈਣੇ, ਤੁਹਾਨੂੰ ਚੀਜ਼ਾਂ ਥੋੜ੍ਹੇ ਜਿਹੇ ਡਿਫਰੈਂਟ ਪਰਸਪੈਕਟਿਵ ਨਾਲ ਪਤਾ ਲੱਗਦੀਆਂ ਆ, ਅਤੇ ਤੁਸੀਂ ਉਹਨਾਂ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਹਾਂ ਵੀ ਇੱਥੇ ਤੁਹਾਨੂੰ ਸਾਰਿਆਂ ਨੂੰ ਖੁਸ਼ ਕਰਨ ਦੀ ਲੋੜ ਨਹੀਂ ਆ, ਕਿਉਂਕਿ ਇਹ ਤੁਹਾਡੇ 'ਤੇ ਅਫੈਕਟ ਕਰ ਰਹੀ ਆ ਚੀਜ਼. ਪਰ ਜਦੋਂ ਉਹ ਚੀਜ਼ ਤੁਸੀਂ ਕਰਨ ਦੀ ਕੋਸ਼ਿਸ਼ ਕਰਦੇ ਆ ਨਾ, ਉਹ ਉਲਟਾ ਪੈ ਜਾਂਦੀ ਆ ਤੁਹਾਡੇ ਤੇ, ਹੈ ਨਾ. ਸੋ ਇਹ ਬੱਚਿਆਂ ਨੂੰ ਆਈ ਥਿੰਕ ਪੇਰੈਂਟਸ ਨੂੰ ਵੀ ਕਿਤੇ ਨਾ ਕਿਤੇ ਅੰਡਰਸਟੈਂਡਿੰਗ ਦੀ ਲੋੜ ਹੈਗੀ ਹੈ ਇੱਥੇ, ਹੈ ਨਾ. ਐਂਡ ਵੀ ਆਰ ਇਨ ਅ ਜਨਰੇਸ਼ਨ ਵੈਨ ਲਾਈਕ I already have kids, but ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਹੋਰ 5-10 ਸਾਲ 'ਚ ਉਹਨਾਂ ਦੇ ਵੀ ਬੱਚੇ ਹੋਣਗੇ, ਰਾਈਟ. ਸੋ ਦੇ ਆਰ
now accumulating their maturity ਤੇ ਇਹ ਖਿਆਲ ਰੱਖਣਾ ਚਾਹੀਦਾ ਕਿ ਅੱਗੇ ਕੀ ਪਾਸ ਆਨ ਕਰਨਾ ਹੈ, like how do you manage your anxiety ਤੇ past trauma like you said childhood ਜਿਵੇਂ ਸਾਰੇ ਅਸੀਂ baggage carry ਕਰਦੇ ਹਾਂ right ਮੇਰੇ ਹਸਬੈਂਡ ਮੇਰਾ ਹਮੇਸ਼ਾ ਮਜ਼ਾਕ ਉਡਾਉਂਦੇ ਕਿ ਮੈਂ ਦੂਜਿਆਂ ਨੂੰ ਨਾ ਨਹੀਂ ਕਹਿ ਸਕਦੀ but that is because I've always been the good girl ਕਿ ਮੈਂ ਸਾਰਿਆਂ ਨੂੰ expected to be a good ਸਾਰੇ girl grades ਲਿਆਣੇ ਹੈ ਸਾਰਾ ਇਹ ਕਰਨਾ ਹੈ ਮੰਮਾ ਨੇ ਜੋ ਕਿਹਾ ਉਹ ਕਰਨਾ not that they ever forced me it was that I got positive enforcement for that yes ਮੈਂ ਕਿਹਾ ਇਹ ਹੀ ਮੇਰਾ ਰੋਲ ਹੈ but now sometimes it hurts me ਕਿ ਮੈਂ ਸਾਰਿਆਂ ਲਈ ਕੁਝ ਕਰੀ ਜਾ ਰਹੀ ਹਾਂ ਤੇ ਆਪਣੇ ਲਈ ਟਾਈਮ ਨਹੀਂ ਮਿਲਦਾ I can so relate to you on this I think ਆਪਣੀ ਪਹਿਲਾਂ ਵੀ ਇੱਥੇ conversation ਹੋਈ ਸੀ ਕਿ ਇੱਕ ਜਿਹੜੀ ਉਹ expectation people pleasing ਕਿ society ਨੂੰ ਖੁਸ਼ ਕਰਨ ਲਈ ਇੱਕ label ਕਿ ਹਾਂ ਤੁਸੀਂ good girl ਬਣ ਕੇ ਰਹਿਣਾ ਆ ਸਭ ਕੁਝ perfect ਹੋਣਾ ਚਾਹੀਦਾ ਤੁਸੀਂ ਕਿਸੇ ਨੂੰ ਨਾ ਨਹੀਂ ਕਹਿ ਸਕਦੇ ਸਭ ਦੀ no matter ਕਿ ਤੁਸੀਂ ਕਿੰਨਾ ਦੱਬਦੇ ਜਾ ਰਹੇ ਹੋ ਉਸ ਚੀਜ਼ ਦੇ ਵਿੱਚ ਕਿ ਤੁਹਾਨੂੰ ਹੈ ਹੀ ਨਹੀਂ ਉਹ ਕੀ ਕਹਿ ਸਕਦੇ ਕਿ ਸੈਂਸ ਆਫ ਬੀਇੰਗ ਨਹੀਂ ਹੈਗਾ ਕੋਈ ਤੇ ਐਨੀ ਟਾਈਮ ਯੂ ਜਸਟ ਵਾਂਟ ਟੂ ਕਮ ਆਊਟ ਐਂਡ ਸੇ ਕਿ ਮੈਨੂੰ ਵੀ ਇੱਥੇ ਲੋੜ ਹੈ ਤਾਂ ਉੱਥੇ ਇੱਦਾਂ ਹੋ ਜਾਂਦਾ ਕਿ ਦੈਨ ਯੂ ਆਰ ਬੀਇੰਗ ਜੱਜਡ ਕੰਪਲੀਟਲੀ ਆਪੋਜ਼ਿਟ ਕਿ ਹਾਂ ਇਹਨੂੰ ਤਾਂ ਅਕਲ ਨਹੀਂ ਹੈ ਉਹ ਜਿਹੜੀ ਆਪਾਂ ਪਹਿਲਾਂ ਚੀਜ਼ ਕਰਦੇ ਨਾ ਕਿ ਇਹ ਤਾਂ ਬਹੁਤ ਬੇਸ਼ਰਮ ਆ ਜਾਂ ਫਿਰ ਉੱਥੇ ਅਸੀਂ ਕੁੜੀਆਂ ਨੂੰ ਜੱਜਮੈਂਟ ਜਿਹੜੀ ਆ ਜਾਂਦੀ ਆ ਬੇਸਿਕਲੀ that's the toxicity that's right? the toxicity so ਹਰ ਚੀਜ਼ ਪਿੱਛੇ ਜੇ ਚੰਗੀ ਚੀਜ਼ ਹੈ ਤਾਂ ਉੱਥੇ ਮਾੜੀ ਚੀਜ਼ ਵੀ ਕਿਤੇ ਨਾ ਕਿਤੇ ਜੁੜੀ ਹੋਈ ਆ the root is that ਜੋ ਵੀ ਅੰਦਰੋਂ negativity discomfort ਆ ਜਾਂਦਾ like as people pleasers you feel uncomfortable ਕਿ ਮੈਂ ਇਸ ਚੀਜ਼ ਨੂੰ ਹਾਂ ਕਰਤੀ ਪਰ ਮੈਂ really ਅੰਦਰੋਂ ਮੇਰਾ ਮਨ ਨਹੀਂ ਹੈਗਾ ਕਰਨ ਨੂੰ ਜਾਂ ਮੈਂ ਨਹੀਂ ਕਰ ਸਕਦੀ ਜਾਂ ਮੇਰੇ ਲਈ ਬਹੁਤ ਜ਼ਿਆਦਾ difficult ਹੋ ਜਾਣਾ then your body is telling you something so that's the time to reflect ਤੇ ਕਈ ਵਾਰੀ ਸਾਨੂੰ ਅਵੇਅਰਨੈਸ ਨਹੀਂ ਹੁੰਦੀ ਐਂਡ ਦੈਟ ਲੀਡਸ ਟੂ ਪੁਸ਼ਿੰਗ ਯੋਰਸੈਲਫ ਐਂਗਜ਼ਾਈਟੀ ਪੈਨਿਕ ਅਟੈਕਸ ਲਾਈਕ ਸੋ ਵੈਨ ਯੂ ਆਰ ਟਾਕਿੰਗ ਟੂ ਸਮਬਡੀ ਵੈਦਰ ਇਟਸ ਕੋਈ ਵੱਡਾ ਸਿਆਣਾ ਹੈਗਾ ਜਾਂ ਕੋਈ ਕਾਉਂਸਲਰ ਹੈਗਾ ਦੈਨ ਯੂ ਆਰ ਏਬਲ ਟੂ ਟੈਲ ਦੈਮ ਇਫ ਯੂ ਹੈਵ ਦੈਟ ਟੂਲ ਇਨ ਯੋਰ ਪੋਕੇਟ ਤੇ ਤੁਹਾਨੂੰ ਪਤਾ ਚੱਲ ਜਾਏਗਾ ਰਿਫਲੈਕਸ਼ਨ ਜਿਹੜੀ ਕਹਿੰਦੇ ਆ ਨਾ ਮੈਂ ਹੁਣ ਜਦੋਂ ਤੁਹਾਨੂੰ ਆ ਸੁਣ ਰਹੀ ਗੱਲਾਂ ਕਰਦੇ ਤਾਂ ਮੇਰਾ ਧਿਆਨ ਜਾ ਰਿਹਾ ਕਿ ਜਿੱਦਾਂ ਹੁਣ ਆਪਣੇ ਵੱਡੇ ਵਡੇਰੇ ਪਿੱਛੇ ਹੈ ਨਾ ਦੇਖੀਏ ਤਾਂ ਕਿਵੇਂ ਬਹੁਤ ਘੱਟ ਉਮਰ 'ਚ ਜਿੱਦਾਂ ਕਹਿ ਲਓ 40s ਦੇ ਵਿੱਚ 30s ਦੇ ਵਿੱਚ ਉਹਨਾਂ ਦੇ ਬੱਚੇ ਕਿੱਡੇ ਹੋ ਜਾਂਦੇ 35 40s ਸਾਰੇ ਕਿੰਨੀਆਂ ਦਵਾਈਆਂ 'ਤੇ ਲੱਗੇ ਹੁੰਦੇ ਆ ਕਿਉਂਕਿ ਕਿਸੇ ਜਾਂ ਫਿਰ ਉਹਨਾਂ ਦੇ ਫਿਜ਼ੀਕਲੀ ਉਹ ਜਿਹੜਾ ਦਿਖਣਾ ਸ਼ੁਰੂ ਹੋ ਜਾਂਦਾ ਫਿਜ਼ੀਕਲ ਹੈਲਥ 'ਤੇ ਵੀ ਇੰਪੈਕਟ ਹੋਣਾ ਸ਼ੁਰੂ ਹੁੰਦਾ ਤਾਂ ਮੈਨੂੰ ਹੁਣ ਜਦੋਂ ਮੈਂ ਐਨਾਲਾਈਜ਼ ਕਰਦੀ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਪੀਪਲ ਪਲੀਜ਼ਿੰਗ ਆ ਸਾਰੀਆਂ ਸੋਸਾਇਟੀ ਦੀਆਂ ਐਕਸਪੈਕਟੇਸ਼ਨਸ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੇ ਉਹਨਾਂ ਨੂੰ ਉਸ ਚੀਜ਼ 'ਤੇ ਲਾਇਆ ਹੈਗਾ ਹੈ ਨਾ ਅਤੇ ਆਈ ਥਿੰਕ ਕਿ ਜੇ ਐਜੂਕੇਸ਼ਨ ਇਜ਼ ਨਾਟ ਓਨਲੀ ਅਬਾਊਟ ਬੁੱਕਸ ਐਂਡ ਹੈਵਿੰਗ ਅ ਕਰੀਅਰ ਐਜੂਕੇਸ਼ਨ ਇਜ਼ ਦਿਸ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਸਮਝ ਸਕੋ ਅਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕਰ ਸਕੋ ਹੈ ਨਾ ਤਾਂ ਕਿ ਜਿਹੜੀ ਅੱਗੇ ਜਨਰੇਸ਼ਨ ਆਉਣੀ ਆ ਉਹ ਸੇਮ ਜਿਹੜੀਆਂ ਨੈਗੇਟਿਵ ਜਾਂ ਟੌਕਸਿਸਿਟੀ ਦੇ ਵਿੱਚੋਂ ਨਾ ਲੰਘਣਾ ਪਵੇ ਉਹਨਾਂ ਨੂੰ ਹੈ ਨਾ ਬਟ ਇੱਥੇ ਮੈਂ ਚਾਹੁੰਦੀ ਜਿੱਦਾਂ ਹੁਣ ਫੈਮਿਨਿਜ਼ਮ 'ਤੇ ਆਪਾਂ ਜੇ ਆਈਏ ਪਰ ਫੈਮਿਨਿਜ਼ਮ ਜਾਂ ਫਿਰ ਆ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਨੇ ਬਹੁਤ ਜ਼ਿਆਦਾ ਟਰੈਂਡ ਚਲਾਇਆ ਹੋਇਆ ਵਾ ਕਿ ਤੁਸੀਂ ਇੰਡੀਪੈਂਡੈਂਟ ਹੋਣਾ ਲੈਟਸ ਸੇ ਫੈਮਿਨਿਜ਼ਮ ਔਰ ਇੰਡੀਪੈਂਡੈਂਸ ਕਿ ਆਈ ਥਿੰਕ ਜਿਹੜੀ ਗੱਲ ਆਪਾਂ ਹੁਣੇ ਕੀਤੀ ਮੈਨੂੰ ਲੱਗਦਾ ਕਿ ਦੈਟ ਇਜ਼ ਵਟ ਬੀਇੰਗ ਐਜੂਕੇਟਿਡ ਐਂਡ ਯੂ ਨੋ ਬੀਇੰਗ ਇੰਡੀਪੈਂਡੈਂਟ ਮੀਨਸ ਬਟ ਅੱਜ ਕੱਲ੍ਹ ਜਿਹੜਾ ਟਰੈਂਡ ਚਲਾਤਾ ਵਾ ਉਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਟੌਕਸੀਕੇਟ ਹੋਰ ਜ਼ਿਆਦਾ ਕਰ ਰਿਹਾ ਆ let's not go into today's trends again ਹਰ ਜਨਰੇਸ਼ਨ ਦੇ ਆਪਣੇ ਬਿਲੀਵਸ ਨੇ ਪਰਸਪੈਕਟਿਵਸ ਨੇ ਸੋ ਆਈ ਡੋਂਟ ਵਾਂਟ ਟੂ ਕਮੈਂਟ ਔਨ ਦੈਟ ਬਟ ਵਟ ਆਈ ਵੁੱਡ ਲਾਈਕ ਟੂ ਸੇ ਇਜ਼ ਕਿ ਹਰ ਬੰਦਾ ਆਪਣੇ ਪਰਸਪੈਕਟਿਵ ਤੋਂ ਆ ਰਿਹਾ ਰਾਈਟ ਹੁਣ ਜਿਹੜੀ ਨਵੀਂ ਜਨਰੇਸ਼ਨ ਹੈ ਵਟ ਯੂ ਟਾਕਿੰਗ ਅਬਾਊਟ ਮੇ ਬੀ ਆਰ ਏਜ ਲਾਈਕ ਆਈ ਐਮ ਕੁਆਇਟ ਓਲਡਰ ਦੈਨ ਯੂ ਬਟ ਫਿਰ ਵੀ ਜਿਹੜੇ ਉਹ ਆਪਣੀ ਯੂ ਨੋ ਡਿਫਿਕਲਟੀਜ਼ ਦੇ ਹੈਵ ਫੇਸਡ ਔਰ ਨਾਟ ਫੇਸਡ ਯੈਸ ਰਾਈਟ ਅਤੇ ਹੁਣ ਐਵਰੀਥਿੰਗ ਇਜ਼ ਈਜ਼ੀਲੀ ਅਵੇਲੇਬਲ ਸਾਨੂੰ ਜਿਵੇਂ ਮੈਨੂੰ ਕੰਪਿਊਟਰ ਮਿਲਿਆ ਗ੍ਰੇਡ 10 'ਚ and these kids have had computers and phones since they were born in their hands. Exactly. So their world is completely different. I will not judge them for their views. ਬੜੀ ਅੱਛੀਆਂ ਗੱਲਾਂ ਵੀ ਉਹਨਾਂ ਨੇ ਸਾਡੀ ਜਨਰੇਸ਼ਨ ਨੂੰ ਸਿਖਾ ਰਹੇ ਹੈ ਰਾਈਟ ਹਾਊ ਟੂ ਹੋਲਡ ਯੋਰ ਗਰਾਊਂਡ ਹਾਊ ਟੂ ਬੀ ਇੰਡੀਪੈਂਡੈਂਟ ਦੂਜਿਆਂ ਨੂੰ ਮਨਾ ਕਿਵੇਂ ਕਰਨਾ ਹੈ like recognizing your emotions but then there are also cons like you said anxiety is at an all time high depression is at an all time high ਕਿਉਂਕਿ ਉਹਨਾਂ ਨੇ ਕੋਈ difficulty ਦੇਖੀ ਨਹੀਂ ਤੇ then their coping is difficult communication levels are different ਤੇ ਹਰ generation ਦੇ ਆਪਣੇ for sure issues ਆਉਂਦੇ ਆ it's good to see a positive point of view as well ਕਿਉਂਕਿ ਜੇ ਹੁਣ ਉਹੀ ਚੀਜ਼ ਨੂੰ ਆਪਾਂ ਬਹੁਤ ਸਾਰੇ ਲੋਕ ਨੂੰ ਨੈਗੇਟਿਵ ਵੀ ਬਹੁਤ ਖਿੱਚਦੇ ਆ ਤਾਂ ਆਈ ਥਿੰਕ ਉਹ ਤਾਂ ਹੀ ਨੈਗੇਟਿਵਿਟੀ ਜ਼ਿਆਦਾ ਸਪਰੈਡ ਹੋ ਰਹੀ ਆ
ਓਕੇ, ਤੇ ਜਿੱਦਾਂ ਆਪਾਂ ਹੁਣ ਡਿਪਰੈਸ਼ਨ ਦੀ ਗੱਲ ਕੀਤੀ ਹੈ ਨਾ, ਹੁਣ ਹਰ ਕੋਈ ਬੰਦਾ, ਜੇ ਆਪਾਂ ਟ੍ਰੈਂਡ ਦੀ ਗੱਲ ਕਰੀਏ ਤਾਂ ਹਰ ਕੋਈ ਬਹੁਤ ਜ਼ਿਆਦਾ ਸੁਣਨ ਨੂੰ ਮਿਲਦਾ ਹੈ ਕਿ ਮੈਂ ਡਿਪਰੈਸ਼ਨ ਦੇ ਫੇਜ਼ 'ਚੋਂ ਨਿਕਲਿਆ ਆ ਜਾਂ ਨਿਕਲੀ ਆ। ਤਾਂ ਤੁਹਾਡੇ ਅਕੋਰਡਿੰਗਲੀ ਡਿਪਰੈਸ਼ਨ 'ਚੋਂ ਨਿਕਲਣਾ ਅਤੇ ਡਿਪਰੈਸਡ ਫੀਲ ਕਰਨਾ, ਇਹਨਾਂ ਦੋਨਾਂ ਦੇ ਵਿੱਚ ਕੋਈ ਡਿਫਰੈਂਸ ਤੁਹਾਨੂੰ ਲੱਗਦਾ ਆ? ਸੇਮ ਲਾਈਕ ਐਂਗਜ਼ਾਈਟੀ। ਸੋ ਮੈਡੀਕਲ ਟਰਮਸ ਵਿੱਚ ਐਨੀਥਿੰਗ ਦੈਟ ਲਾਸਟ ਮੋਰ ਦੈਨ 6 months ਇਜ਼ chronic। ਤੇ ਜੇ ਲਾਈਕ ਕੋਈ ਫੈਮਿਲੀ ਮੈਂਬਰ ਪਾਸ ਅਵੇ ਹੋ ਜਾਂਦਾ ਹੈ ਤੇ ਸਾਨੂੰ ਗਰੀਫ ਐਕਸਪੀਰੀਅੰਸ ਹੁੰਦੀ ਹੈ, ਲਾਸ ਹੁੰਦਾ ਹੈ, ਰਾਈਟ। ਇਟਸ ਅ ਬਿਗ ਚੇਂਜ ਇਨ ਯੂਰ ਲਾਈਫ, ਸਪੈਸ਼ਲੀ ਜੇ ਤੁਹਾਡਾ ਇਮੋਸ਼ਨਲ ਕਨੈਕਸ਼ਨ ਜ਼ਿਆਦਾ ਹੋਵੇ ਉਸ ਬੰਦੇ ਨਾਲ। ਅਤੇ ਜੇ ਤੁਸੀਂ 6 ਮਹੀਨੇ ਤੋਂ ਜ਼ਿਆਦਾ ਵੀ ਉਸ ਤੋਂ ਬਾਅਦ ਵੀ ਯੂ ਕੈਨੋਟ ਕੋਪ, ਯੂ ਆਰ ਸਟਿਲ ਕ੍ਰਾਈਂਗ, ਨਾਟ ਏਬਲ ਟੂ ਗੋ ਅਬਾਊਟ ਯੂਰ ਡੇ, ਤੁਹਾਨੂੰ ਐਕਸੈਪਟ ਨਹੀਂ ਹੋ ਰਿਹਾ ਕਿ ਇਹ ਬੰਦਾ ਹੁਣ ਚਲਾ ਗਿਆ ਮੇਰੀ ਲਾਈਫ 'ਚੋਂ, ਮੈਨੂੰ ਅੱਗੇ ਵਧਣਾ, then that becomes a chronic problem. It's chronic grief, chronic depression, ਕਿਉਂਕਿ ਇੰਪੈਕਟ ਕਰ ਰਿਹਾ ਤੁਹਾਡੀ ਡੇਲੀ ਲਾਈਫ, ਤੁਹਾਡੀ ਡੇਲੀ ਰੂਟੀਨ 'ਤੇ। ਬਟ ਜੇ ਤੁਸੀਂ ਐਗਜ਼ਾਮ 'ਚ ਫੇਲ ਹੋ ਗਏ ਜਾਂ ਜੋਬ ਚਲੀ ਗਈ, ਬਟ there is hope that it will come back, right? But if you're not able to, like, and everybody goes through it. It's a very common, ਅੱਜ ਦੀ economy ਵਿੱਚ ਤਾਂ everybody is losing jobs, getting new jobs. ਤੇ you are not able to cope with it. ਤੁਸੀਂ ਪੀਣਾ ਸ਼ੁਰੂ ਕਰਤਾ ਜਾਂ ਜੌਬ ਲੱਭ ਨਹੀਂ ਰਹੇ ਜਾਂ ਨਾਨਾ ਛੱਡਤਾ, ਬਾਹਰ ਦੋਸਤਾਂ ਨਾਲ ਨਹੀਂ, ਜਿਹੜੇ ਚੇਂਜ ਔਰ ਇਨਫੈਕਟ ਜਿਹੜੇ ਸੇਵਿੰਗਸ ਨੇ ਸਾਰੀਆਂ ਉਡਾਤੀਆਂ, ਨਵਾਂ ਆਈਫੋਨ ਲੈ ਲਿਆ ਤੇ ਯੂ ਨੋ ਜਾ ਕੇ ਦਾਰੂ ਪੀ ਲਈ ਜਾਂ ਕਲੱਬਸ ਵਿੱਚ ਗਏ ਤੇ ਸਾਰਾ ਕਿਉਂਕਿ ਕਿ ਸਾਨੂੰ ਕੋਪਿੰਗ ਜਿਹੜੀ ਆ ਉਹ ਅਸੀਂ ਉਹ ਮੈਕੈਨਿਜ਼ਮ ਹੀ ਉਹ because you are refusing to deal with what's going on inside. So depressed mood can last anywhere between 1 to 6 months, and then that is just like ਉਦਾਸੀ ਹੁੰਦੀ ਹੈ, ਗੱਲ ਕਰਦਿਆਂ ਕਰਦਿਆਂ ਜਿਵੇਂ ਰੋਣਾ ਫੁੱਟ ਗਿਆ ਜਾਂ ਕੁਛ, but then slowly you're getting better, you're returning to your normal life and routine. But after many months if you're not able, so that's depressed mood. Depression is a diagnosis, ਜਿਵੇਂ diabetes is a diagnosis, ਜਿਵੇਂ ਸਾਨੂੰ ਕਹਿੰਦੇ ਆ ਸ਼ੂਗਰ ਤੁਹਾਡੀ ਹਾਈ ਹੈ, ਤੁਸੀਂ ਵਾਚ ਕਰਨਾ ਹੈ, ਰਾਈਟ? that means you have to be careful of what you're eating, ਹਾਂ ਦਵਾਈ ਸ਼ੁਰੂ ਨਹੀਂ ਹੋਈ। exactly. But ਜੇ over the border, over the line ਚਲੀ ਜਾਏ sugar, then you start medicine and then you have the diagnosis ਕਿ ਤੁਹਾਨੂੰ diabetes ਹੈ। Same way depression is a diagnosis, it shouldn't be thrown around. ਸਾਨੂੰ ਸਾਰਿਆਂ ਨੂੰ ਉਦਾਸੀ ਹੁੰਦੀ ਹੈ, ਰਾਈਟ? ਐਗਜ਼ੈਕਟਲੀ। ਹਰ ਚੀਜ਼ ਵਿੱਚ ਤੁਹਾਡੇ ਬੱਚੇ ਨੂੰ ਚੋਟ ਲੱਗ ਗਈ, ਲਾਈਕ ਔਰ ਯੂ ਆਰ ਲੀਵਿੰਗ ਦਿਸ ਹਾਊਸ ਐਂਡ ਗੋਇੰਗ ਟੂ ਅ ਨਿਊ ਹਾਊਸ, ਸਿਟੀ, ਸ਼ਹਿਰ ਚੇਂਜ ਕਰ ਰਹੇ ਹੋ। ਸਪੈਸ਼ਲੀ ਇੱਥੇ ਜਿਵੇਂ ਹੁਣ ਇਕੱਲੇ ਬੱਚੇ ਨੂੰ ਉਹਦੇ ਕੋਲ, ਜਿਵੇਂ ਪਿੱਛੇ ਅਗੇਨ ਆਪਾਂ ਗੱਲ ਕੀਤੀ ਕਿ ਉਹਨਾਂ ਕੋਲ ਉਹਨਾਂ ਦੇ ਆਲੇ ਦੁਆਲੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਆ, ਜਾਂ ਦੇ ਹੈਵ different people to entertain them, ਕਹਿ ਲਓ, ਹੈ ਨਾ, ਲਾਈਕ ਬੱਚੇ ਵੀ ਹੁੰਦੇ, ਤੁਸੀਂ ਉਹਨਾਂ ਨਾਲ ਪਰ ਇੱਥੇ ਜਿਹੜਾ ਇਕੱਲਾ ਬੰਦਾ ਆ, there are so many kind of losses, financial loss ਕਹਿ ਲਓ, responsibilities ਆਉਂਦੀਆਂ ਹੁੰਦੀਆਂ, ਜਿੱਦਾਂ ਜੌਬ ਦੀ ਹੋਊਗੀ, ਹੈ ਨਾ, ਪਲੱਸ ਅੱਜ ਕੱਲ੍ਹ ਹਾਰਟ ਬ੍ਰੇਕਸ, ਸੋ ਉਹਨਾਂ ਨਾਲ ਡੀਲ ਕਰਨ ਲਈ ਉਹਨਾਂ ਕੋਲ ਕੋਈ ਹੁੰਦਾ ਨਹੀਂ ਆ। ਸੋ ਉਹੀ ਕਿ ਉਹ ਡਿਪਰੈਸਡ ਫੀਲ ਕਰ ਰਿਹਾ ਤੇ ਉਹਨਾਂ ਨੇ ਕੋਪ ਉਹਨਾਂ ਨੂੰ ਅਲੱਗ ਤਰੀਕੇ ਨਾਲ ਕਰਨਾ ਸ਼ੁਰੂ ਕਰਤਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕਿ ਕਿਵੇਂ, ਗਾਈਡੈਂਸ ਨਹੀਂ ਹੈਗੀ ਕਿ ਕਿਵੇਂ ਕਰ ਸਕਦੇ ਆ, ਹੈ ਨਾ। ਐਜ਼ ਐਨ occupational therapist, that's what I focus on. ਤੁਹਾਡਾ ਡਿਪਰੈਸ਼ਨ ਕਿੱਧਰੋਂ ਆ ਰਿਹਾ, ਲਾਈਕ there obviously sometimes there is no trigger, ਬਿਲਕੁਲ ਸਭ ਕੁਝ ਠੀਕ ਚੱਲ ਰਿਹਾ ਤੇ ਤੁਹਾਡਾ ਜਿਵੇਂ ਬ੍ਰੇਨ ਦਾ ਕੈਮੀਕਲ imbalance ਹੋ ਜਾਂਦਾ, so some people have that genetically or cause triggered by environment. It is multifactorial. So I wouldn't say that depression always has a cause, but sometimes it could be weather also. Yeah, weather related 100%. They ਉਹਨਾਂ ਦਾ chemical imbalance, and then you need the dawai, of course, to manage it, right? But that is the extent. So that is something like a psychiatrist can diagnose, psychologist can diagnose. As an occupational therapist, my diagnosis ਦੇ ਬਾਰੇ ਇੰਜ ਜਿਵੇਂ freely I cannot talk ਕਿ ਤੁਹਾਨੂੰ depression ਹੈਗਾ, but you can identify depressed symptoms. ਤੇ ਬੰਦਾ ਅੰਦਰੋਂ ਜਾਂ ਦੂਜਿਆਂ ਦੀ ਹੈਲਪ ਲੈਣਾ ਚਾਹੇ and move forward ਕਰਨਾ ਚਾਹੇ, then that's a good sign. And when they are really just talking about extreme, ਜਿਵੇਂ ਮੈਂ ਆਪਣੇ ਆਪ ਨੂੰ ਮਾਰ ਦੇਣਾ ਹੈ ਜਾਂ ਕਿਸੇ ਨਾਲ ਗੱਲ ਨਹੀਂ ਕਰਨੀ, ਆਪਣੇ ਕਮਰੇ ਚੋਂ ਬਾਹਰ ਨਹੀਂ ਨਿਕਲਣਾ for weeks at end, that's more into troublesome.
ਉਹ ਸਾਨੂੰ ਕੰਸੀਡਰ ਕਰਨਾ ਚਾਹੀਦਾ ਹੈ। ਤੇ ਆਈ ਥਿੰਕ ਕਈ ਅਗੇਨ ਜਦੋਂ ਮੇਨ ਇਸ਼ੂ ਹੀ ਇਹੀ ਹੈ ਕਿ ਅਸੀਂ ਇਕੱਲੇ ਹਾਂ, ਹਰ ਕੋਈ ਆਪਣਾ ਆਪਣਾ ਦੇਖ ਰਿਹਾ ਆ। ਕਈ ਵਾਰੀ ਬੱਚਾ ਹੁਣ ਸੁਸਾਈਡ ਕੇਸ ਵੀ ਇੰਟਰਨੈਸ਼ਨਲ ਸਟੂਡੈਂਟਸ ਦੇ ਆਪਾਂ ਦੇਖੇ ਆ, ਤੇ ਆਈ ਥਿੰਕ ਕਿਉਂਕਿ ਉਹਨਾਂ ਨੂੰ ਪਿੱਛੋਂ ਵੀ ਆਈ ਥਿੰਕ ਉਹ ਕਿਤੇ ਨਾ ਕਿਤੇ ਡਿਸਕਨੈਕਟ ਹੋ ਜਾਂਦੇ ਆ, ਤੇ ਇੱਥੇ ਵੀ ਉਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਆ ਤੇ ਕੰਸੀਡਰ ਕਰਨ ਵਾਲਾ ਕਿ ਹਾਂ ਮੈਨੂੰ ਇਹ ਪ੍ਰੋਬਲਮ ਆ ਰਹੀ ਹੈ। ਖੁਦ ਵੀ ਉਹ ਇੰਨੇ ਮੈਚਿਓਰ ਨਹੀਂ ਹੈਗੇ, ਅਵੇਅਰ ਨਹੀਂ ਹੈਗੇ, ਜਿਹੜਾ ਮੈਂ ਵਰਡ ਯੂਜ਼ ਕਰੂੰਗੀ, ਕਿਉਂਕਿ ਸਾਡੇ ਕਮਿਊਨਿਟੀ 'ਚ ਗੱਲਾਂ ਕੀਤੀਆਂ ਨਹੀਂ ਜਾਂਦੀਆਂ ਕਿ ਹਾਂ ਇਹ ਪ੍ਰੋਬਲਮਸ ਐਗਜ਼ਿਸਟ ਕਰਦੀਆਂ ਆ, ਹੈ ਨਾ। ਤੇ ਉਹ ਕਿਤੇ ਨਾ ਕਿਤੇ ਉਹ ਆਪਣੇ ਆਪ 'ਚ ਇੰਨਾ ਕੁ ਖੋ ਜਾਂਦੇ ਆ, ਤੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਹੈਲਪ ਸਾਨੂੰ ਪਹਿਲੀ ਗੱਲ ਤਾਂ ਸਾਨੂੰ ਹੈਲਪ ਦੀ ਲੋੜ ਆ, ਤੇ ਜੇ ਨਾ ਪਤਾ ਲੱਗ ਵੀ ਜਾਵੇ ਤੇ ਉਹ ਡਰ ਜਾਂਦੇ ਆ ਅਗੇਨ ਸੋਸਾਇਟੀ ਪਰ ਕਿ ਸਾਨੂੰ ਜੱਜ ਕੀਤਾ ਜਾਊਗਾ, ਹੈ ਨਾ। ਤੇ ਉਹਨਾਂ ਕੋਲ ਸਹੀ ਰਿਸੋਰਸਿਸ ਨਹੀਂ ਹੈਗੇ ਕਿ ਜਿਨ੍ਹਾਂ ਨੂੰ ਉਹ ਟਰਸਟ ਕਰ ਸਕਣ, ਵੀ ਉਹ ਇਸ ਬਾਰੇ ਗੱਲ ਕਰ ਸਕਣ। ਤੇ ਆਈ ਥਿੰਕ ਮੇਬੀ ਦੇ ਆਰ ਦ ਮੇਨ ਰੀਜ਼ਨਸ ਕਿ ਜਿਹਦਾ ਕਰਕੇ ਇਹ ਪ੍ਰੋਬਲਮਸ ਆ ਰਹੀਆਂ, ਹੈ ਨਾ। ਸੋ ਜਿਵੇਂ ਆਪਾਂ ਟ੍ਰਿਗਰ ਦੀ ਗੱਲ ਕੀਤੀ, ਹੈ ਨਾ, ਟ੍ਰਿਗਰ ਤੁਸੀਂ ਮੈਂਸ਼ਨ ਕੀਤਾ ਕਿ ਹੁਣ ਜਿੱਦਾਂ ਕਈ ਬੰਦੇ ਇਨਬਿਲਡ ਟਰਾਮਾਜ਼ ਹੁੰਦੇ ਆ ਫਰੋਮ ਲਾਈਫ ਟਾਈਮ ਉਹਨਾਂ ਦੇ, ਹੈ ਨਾ। ਸੋ ਜਿੱਦਾਂ ਹੁਣ ਅੱਜ ਕੱਲ੍ਹ ਆਪਾਂ ਕਿਸੇ ਨਾਲ ਵੀ ਫਰੈਂਡਸ ਕਹਿ ਲਓ, ਰਿਲੇਸ਼ਨਸ਼ਿਪਸ ਕਹਿ ਲਓ, ਜਾਂ ਹਸਬੈਂਡ ਵਾਈਫ ਦਾ ਕਹਿ ਲਓ, ਇੱਕ ਡਿਵੋਰਸ ਕੇਸਿਸ ਬਹੁਤ ਵੱਧ ਰਹੇ, ਹੈ ਨਾ। ਤੇ ਉਹਦੇ ਵਿੱਚ ਜਿੱਦਾਂ ਅੱਜ ਕੱਲ੍ਹ ਅਸੀਂ ਜੱਜ ਬਹੁਤ ਕਰਨਾ ਸ਼ੁਰੂ ਕਰਤਾ ਵਾ ਕਿ ਇਹ ਸਡਨਲੀ ਐਗਰੈਸਿਵ ਹੋ ਜਾਂਦਾ ਬੰਦਾ, ਜਾਂ ਫਿਰ ਕਹਿ ਲਓ ਕਿ ਆਪਾਂ ਕਹਿ ਦਿੰਦੇ ਇਹਦੇ 'ਚ ਐਗਰੈਸ਼ਨ ਬਹੁਤ ਆ, ਜਾਂ ਫਿਰ ਇਹਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ। ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਹੈ ਨਾ, ਕਿ ਸਾਨੂੰ ਇੱਕ ਦੂਜੇ ਨਾਲੋਂ ਕਮਿਊਨੀਕੇਸ਼ਨ ਲੈਵਲ ਨਹੀਂ ਅਸੀਂ ਬਿਲਡਅਪ ਕਰ ਪਾ ਰਹੇ, ਤੇ ਬਾਅਦ 'ਚ ਲੜਾਈਆਂ ਬਹੁਤ ਵੱਧ ਰਹੀਆਂ। ਕਿ ਇਹਦੇ ਵਿੱਚ ਕੋਈ ਇਹੋ ਜਿਹੇ ਟ੍ਰਿਗਰਸ ਹੈਗੇ ਆ, ਜਾਂ ਫਿਰ ਕਹਿ ਸਕਦੇ ਕਿ ਕੋਈ ਇਹੋ ਜਿਹੇ ਪ੍ਰੋਵੋਕਿੰਗ ਵਰਡਸ ਜਿਹੜੇ ਕਿ ਐਕਚੁਅਲੀ ਪੀਪਲ ਸ਼ੁਡਨਟ ਯੂਜ਼, ਕਿ ਜਿਹੜੇ ਆਪਾਂ ਨੂੰ ਮਤਲਬ ਫਰੋਮ ਆਪਾਂ ਪਰਸਨਲ ਪੁਆਇੰਟ ਆਫ ਵਿਊ ਤੋਂ ਜੇ ਦੱਸੀਏ ਕਿ ਜਿਹੜੇ ਉਹ ਗੱਲਾਂ ਨੂੰ ਵਧਾਉਣ ਨਾ, ਬਲਕਿ ਅਸੀਂ ਇੱਕ ਦੂਜੇ ਨੂੰ ਸਮਝਣ ਦੀ ਜ਼ਿਆਦਾ ਕੋਸ਼ਿਸ਼ ਕਰ ਸਕੀਏ। ਸਾਨੂੰ ਪਤਾ ਹੋਵੇ ਕਿ ਜੇ ਅਸੀਂ ਆਹ ਵਰਡ ਯੂਜ਼ ਕਰਾਂਗੇ ਤਾਂ ਐਨੀਵਨ ਕੈਨ ਗੈਟ ਟ੍ਰਿਗਰਡ। ਆਈ ਥਿੰਕ both of us being sick, ਗੁਰਬਾਣੀ ਸਾਨੂੰ ਸਿਖਾਉਂਦੀ ਕਿ ਦੂਜਿਆਂ ਦਾ ਮਾੜਾ ਨਹੀਂ ਬੋਲਣਾ, ਨਿੰਦਾ ਨਹੀਂ ਕਰਨੀ। ਬਿਲਕੁਲ। ਤੇ ਉਹ ਸਭ ਤੋਂ ਜ਼ਿਆਦਾ ਅਪਲਾਈ ਕਰਦੀ ਹੈ ਸਾਡੇ ਉੱਤੇ, ਆਪਣੀ ਨਿੰਦਾ ਨਹੀਂ ਕਰਨੀ। ਲਾਈਕ ਡੋਂਟ ਸੈਲ ਯੋਰ ਸੈਲਫ ਸ਼ਾਰਟ। Exactly. Okay, I'm not capable of this. I cannot tolerate this. Whereas we have infinite tolerance and patience, ਸਾਨੂੰ ਬਸ ਲੱਭਣੀ ਪੈਂਦੀ ਹੈ ਅੰਦਰੋਂ। ਬਿਲਕੁਲ। Same thing goes with the other person. ਜੇ ਅਸੀਂ ਦੂਜੇ ਨੂੰ ਹਮੇਸ਼ਾ ਗਿਲਟੀ ਫੀਲ ਕਰਾਈਏ ਕਿ ਤੁਸੀਂ ਮੇਰੀ ਐਕਸਪੈਕਟੇਸ਼ਨਸ ਤੇ ਪੂਰੇ ਨਹੀਂ ਪੈ ਰਹੇ, then that other person is always going to feel negative inside, ਤੇ ਤੁਹਾਡੇ ਵੱਲ ਵੀ ਨੈਗੇਟਿਵਿਟੀ ਆਏਗੀ। So I think I cannot comment on relationships. I'm not a relationship therapist, but all I can say is that from a psychotherapy point of view, you're looking at stabilizing yourself. ਬਿਲਕੁਲ। ਤੁਹਾਨੂੰ ਆਪਣੇ ਆਪ ਨਾਲ ਕਮਿਊਨੀਕੇਟ ਕਰਨਾ ਪਹਿਲਾਂ ਕਿ ਮੇਰੀ ਪ੍ਰੋਬਲਮ ਕੀ ਹੈ। ਸੋ ਇੰਪੋਰਟੈਂਟ। ਕਿ ਮੈਨੂੰ ਦੂਜਾ ਪਰਸਨ ਕਿਉਂ ਟ੍ਰਿਗਰ ਕਰ ਰਿਹਾ। ਬਿਲਕੁਲ। what does he say, and then it's a way of communicating, person first communication ਹੈ ਕਿ ਅਰਸ਼ਦੀਪ ਮੈਂ ਨਹੀਂ ਕਹਾਂਗੀ ਤੁਸੀਂ ਇੰਝ ਕੀਤਾ ਤੇ ਮੈਨੂੰ ਬੁਰਾ ਲੱਗਿਆ। No, I felt bad because we were in a situation that this is what happened. Objectively ਤੁਸੀਂ ਸਿਚੁਏਸ਼ਨ ਦੱਸਣੀ ਹੈ, ਮੈਂ ਤੁਹਾਨੂੰ ਬਲੇਮ ਨਹੀਂ ਕਰ ਰਹੀ। ਬਿਲਕੁਲ। ਮੈਂ ਆਪਣੀ ਫੀਲਿੰਗਸ ਦੱਸ ਰਹੀ ਹਾਂ ਕਿ ਇਹ ਸਿਚੁਏਸ਼ਨ ਨਾਲ I felt stressed, I felt angry, I didn't feel valued. ਤੇ ਜਦੋਂ ਤੁਸੀਂ ਆਪਣੇ ਦੋਨਾਂ ਤੋਂ ਚੀਜ਼ ਕੱਢ ਕੇ ਬਾਹਰ ਰੱਖ ਦਿੰਦੇ ਹੋ ਨਾ, then it's a foreign object. ਫਿਰ ਉੱਥੇ ਆਈ ਥਿੰਕ ਉਹ ਪ੍ਰੋਬਲਮ ਬਾਹਰ ਹੈ, ਸਾਡੇ ਵਿੱਚ ਨਹੀਂ ਹੈਗੀ। ਫਿਰ ਇੱਥੇ ਆਈ ਥਿੰਕ ਸੌਰੀ ਟੂ ਕੱਟ ਯੂ, ਲਾਈਕ ਇੱਥੇ ਉਹੀ ਚੀਜ਼ ਆ ਜਾਂਦੀ ਅਨਕੰਫਰਟੇਬਲ ਕਨਵਰਸੇਸ਼ਨ। ਆਈ ਥਿੰਕ ਉੱਥੇ ਉਹ ਚੀਜ਼ ਡਿਮਾਂਡ ਕਰਦੀ ਹੈ ਕਿ ਤੁਸੀਂ ਉਹ ਕਨਵਰਸੇਸ਼ਨ ਕਰੋ, ਬਟ ਅਸੀਂ ਉਹ ਜਿਹੜੀ ਚੀਜ਼ ਸੌਖੀ ਲੱਗਦੀ ਹੈ ਸਾਨੂੰ ਇੱਕ ਦੂਜੇ ਤੇ ਬਲੇਮ ਪਾਉਣਾ, ਤੇ ਮੇਬੀ ਦੈਟ ਇਜ਼ ਵਾਈ। ਐਂਡ ਅਗੇਨ ਰਿਲੇਸ਼ਨਸ਼ਿਪਸ have many factors. Maybe you got into it voluntarily, maybe ਤੁਹਾਡੇ ਪੇਰੈਂਟਸ ਨੇ ਤੁਹਾਡੀ ਰਿਲੇਸ਼ਨਸ਼ਿਪ ਬਣਾਈ ਹੈ, right? And people change, people are going through different things, people are having different phases, so you have to value, like weigh out ke pros cons ki hege is relationship de, tusi respect ਕਰਦੇ ਹੋ। I think respect is the basic of any relationship, and being considerate about each other, but can you be that person for them? So but it is communication with yourself at the end. So true. ਤੇ ਜੇ ਹੁਣ ਆਪਾਂ ਇੰਨੀਆਂ ਗੱਲਾਂ ਕੀਤੀਆਂ ਮੈਂਟਲ ਹੈਲਥ ਦੇ ਬਾਰੇ ਕਿ ਕਿਵੇਂ ਇਫੈਕਟ ਕਰ ਰਿਹਾ ਆ ਆਪਣੀ ਜਨਰੇਸ਼ਨ ਨੂੰ, ਹੋਰ ਜ਼ਿਆਦਾ ਤੋਂ ਜ਼ਿਆਦਾ ਵੱਧ ਰਹੀਆਂ ਹੈ ਨਾ ਇਹ ਰੇਸ਼ੋ, ਤੇ ਇਹ ਅੱਜ ਕੱਲ੍ਹ ਮਤਲਬ
ਅਵੇਅਰਨੈਸ ਕਿੱਦਾਂ ਆਪਾਂ ਲਿਆ ਸਕਦੇ ਹਾਂ ਤੁਹਾਨੂੰ ਬੀਇੰਗ ਇਨ ਦਿਸ ਪ੍ਰੋਫੈਸ਼ਨ ਹੈ ਨਾ, ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਆਪਾਂ ਹੋਰ ਕਮਿਊਨਿਟੀ ਜਿੱਦਾਂ ਹੁਣ ਆਈ ਰਿਮੈਂਬਰ ਆਪਾਂ ਇੱਕ ਸੀਰੀਜ਼ ਕੀਤੀ ਸੀਗੀ ਫॉर ਇੰਟਰਨੈਸ਼ਨਲ ਸਟੂਡੈਂਟਸ ਹੈ ਨਾ, ਹੁਣ ਬੱਚਿਆਂ ਨੂੰ ਜਿੱਥੋਂ ਤੱਕ ਪਹਿਲਾਂ ਮੈਂ ਚਾਹੁੰਦੀ ਕਿ ਤੁਸੀਂ ਆਪਣਾ ਪਰਸਪੈਕਟਿਵ ਉੱਤੇ ਦਿਓ ਕਿ ਤੁਹਾਡਾ ਐਕਸਪੀਰੀਅੰਸ, ਕਿਉਂਕਿ ਤੁਸੀਂ ਹੋਰ ਜਨਰੇਸ਼ਨ ਗੈਪ ਮਤਲਬ ਹੋਰ ਜਨਰੇਸ਼ਨ ਦੇ ਬੀਇੰਗ ਇਟ ਐਲਡਰ ਜਨਰੇਸ਼ਨ ਸਾਰਿਆਂ ਨਾਲ ਤੁਸੀਂ ਕਰਦੇ ਹੋ, ਤੁਸੀਂ ਡਿਫਰੈਂਟ ਹੈ ਨਾ ਪ੍ਰੋਸਪੈਕਟਸ ਦੇ ਨਾਲ ਕਰਦੇ ਹੋ। ਤਾਂ ਜਦੋਂ ਇੰਟਰਨੈਸ਼ਨਲ ਸਟੂਡੈਂਟਸ ਲਈ ਤੁਸੀਂ ਇਹ ਸੀਰੀਜ਼ ਆਰਗੇਨਾਈਜ਼ ਕੀਤੀ ਤਾਂ ਉਹਦਾ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਅਤੇ ਉੱਥੋਂ ਤੁਹਾਨੂੰ ਕੀ ਰੀਅਲਾਈਜੇਸ਼ਨ ਜਿਹੜੀ ਆ ਬੇਸਿਕਲੀ ਹੋਈ? So just to give some context to our viewers, ਅਸੀਂ ਸੋਚ ਮੈਂਟਲ ਹੈਲਥ ਜਿਹੜਾ ਪੀਲ ਰੀਜਨ ਦਾ non-profit organization ਹੈ ਜਿਹੜਾ mental health awareness ਫੈਲਾਉਂਦਾ। So we partnered with them as an occupational therapist. ਜਿਹੜੀ ਮੈਂ international student ਆਈ ਸੀ, I wanted to bring some awareness about ਜਿਹੜਾ ਸਟਿਗਮਾ ਹੈਗਾ ਸਾਡਾ, ਜੇ ਅਸੀਂ ਗੱਲ ਕੀਤੀ ਹੈ ਲੋਕੀ ਗੱਲ ਨਹੀਂ ਕਰਦੇ ਡਿਪਰੈਸ਼ਨ ਐਂਗਜ਼ਾਈਟੀ ਦੀ ਐਂਡ ਦੀ ਇੰਪੈਕਟ ਦੈਟ ਇਟ ਹੈਜ਼ ਔਨ ਯੋਰ ਆਕੂਪੇਸ਼ਨਸ ਐਜ਼ ਇੰਟਰਨੈਸ਼ਨਲ ਸਟੂਡੈਂਟਸ। ਯੂ ਆਰ ਐਕਸਪੈਕਟਡ ਟੂ ਗੋ ਟੂ ਸਕੂਲ, ਜੋਬ ਕਰਨੀ ਹੈ, ਰੈਂਟ ਕਰਨਾ ਹੈ, ਫਰੈਂਡਸ ਨਾਲ ਸੋਸ਼ਲਾਈਜ਼ ਕਰਨਾ ਹੈ, ਅਤੇ 4-5 ਜਗ੍ਹਾ ਤੁਸੀਂ ਖਿੱਚੇ ਹੋਏ ਹੋ ਅਤੇ ਆਪਣੇ ਲਈ ਟਾਈਮ ਨਹੀਂ ਮਿਲਦਾ। ਸੋ ਐਜ਼ ਐਨ ਆਕੂਪੇਸ਼ਨਲ ਥੈਰੇਪਿਸਟ ਮੈਂ ਦੇਖਣਾ ਚਾਹੁੰਦੀ ਸੀ, ਸਪੋਰਟ ਕਰਨਾ ਚਾਹੁੰਦੀ ਸੀ ਜਿਹੜੇ ਸਟੂਡੈਂਟਸ ਹੈਗੇ ਹੈ ਸਾਡੀ ਕਮਿਊਨਿਟੀ 'ਚ, ਜੇ ਉਹਨਾਂ ਨੂੰ ਹੈਲਪ ਚਾਹੀਦੀ ਹੈਗੀ ਹੈ ਜਾਂ ਕਿਸੇ ਜਸਟ ਅ ਸੇਫ ਸਪੇਸ ਟੂ ਟਾਕ, ਤੇ ਅਸੀਂ ਵਰਚੁਅਲ ਗਰੁੱਪ ਸ਼ੁਰੂ ਕੀਤਾ ਸੀ। ਯੂ ਬੀਇੰਗ ਅ ਰੀਸੈਂਟ ਇੰਟਰਨੈਸ਼ਨਲ ਸਟੂਡੈਂਟ ਐਂਡ ਮੀ ਬੀਇੰਗ ਅ ਥੈਰੇਪਿਸਟ ਐਂਡ ਐਨ ਇੰਟਰਨੈਸ਼ਨਲ ਸਟੂਡੈਂਟ ਐਂਡ ਬਿਲੋਂਗਿੰਗ ਟੂ ਦ ਕਮਿਊਨਿਟੀ। ਅਤੇ ਅਸੀਂ ਜਿਹੜਾ ਹੁਣ 6 ਵੀਕਸ ਦਾ ਅਸੀਂ ਗਰੁੱਪ ਰਨ ਕੀਤਾ ਵਰਚੁਅਲੀ ਸਮਰ ਵਿੱਚ ਜੂਨ ਜੁਲਾਈ 'ਚ, ਅਸੀਂ ਦੇਖਿਆ ਕਿ ਪੀਪਲ ਵਰ ਹੈਜ਼ੀਟੈਂਟ ਟੂ ਕਮ ਐਂਡ ਟਾਕ ਅਬਾਊਟ ਦੇਅਰ ਪ੍ਰੋਬਲਮਸ। ਦੇ ਵਾਂਟਡ ਟੂ ਕਮ ਬਟ ਹੈਜ਼ੀਟੈਂਟ ਸੀ, ਜਿਵੇਂ ਸਾਈਨ ਅਪ ਕਰ ਲੈਂਦੇ ਸੀ ਪਰ ਦੇ ਡਿਡਨਟ ਸ਼ੋ ਅਪ because ਹਾਲੇ ਵੀ I would rather talk to somebody at home or at my work and just or maybe not talk at all and then come and admit ਕਿ ਮੇਰੇ ਨਾਲ ਕੁਝ ਗਲਤ ਹੈ ਗਿਆ। So what that process made me realize is that ਕਿ ਸਾਨੂੰ ਇੱਕ ਦੂਜੇ ਨੂੰ empower ਕਰਨਾ। There should not be any position of power ਕਿ ਮੈਂ ਇਹਦੇ ਨਾਲ ਜਾਵਾਂ, ਇਹਦੇ ਕੋਲ ਜਾਵਾਂ ਤੇ ਮੈਂ ਕੀ perceive ਹੋਵਾਂਗਾ। So now we are trying a new initiative, which I'm very excited about next year, which is tools, ਜਿਹੜੇ mental health tools ਕਹਿੰਦੇ ਆ, like brief courses. ਤੇ ਉਹ courses ਅਸੀਂ students ਲਈ ਰੱਖ ਰਹੇ ਹਾਂ ਕਿ even if you're doing okay, if you have any interest in mental health, then you can come, be a part of that course. You get some compensation too, and you get to learn the tools. ਜਿਵੇਂ ਹੁਣ ਤੁਸੀਂ ਇਹ podcast ਕਰ ਰਹੇ ਹੋ, right? You are educating other people because you're in a good place in your life, mentally and emotionally, every way. ਤੇ ਇਹ ਵਾਲੇ students ਜਿਹੜੇ ਹੈਗੇ ਆ, members of the community who have gone through something like that in the past, seen other friends and relatives go, they will really benefit from this course because ਅਸੀਂ ਤੁਹਾਨੂੰ tools ਸਿਖਾਵਾਂਗੇ ਜਿਹੜੇ if in the future it happens to anybody around you, you are able to support that. And ਉਹਨਾਂ ਨੂੰ ਕਿਤੇ ਨਾ ਕਿਤੇ ਇਹ ਨਾ ਲੱਗੇ ਕਿ ਸਾਨੂੰ ਜੀ ਸਾਡੇ ਕੋਲ ਗੱਲ ਕਰਨ ਵਾਲਾ ਨਹੀਂ ਹੈ, ਕਿ ਸਾਨੂੰ ਕਿਸੇ ਪ੍ਰੋਫੈਸ਼ਨਲ ਕੋਲ ਹੀ ਜਾਣ ਦੀ ਲੋੜ ਹੈ, ਬਲਕਿ ਕੋਈ ਇਹੋ ਜਿਹਾ ਐਜੂਕੇਟਿਡ ਪਰਸਨ ਉਹਨਾਂ ਦੇ ਆਲੇ ਦੁਆਲੇ ਹੋਵੇ ਕਿ they are comfortable feeling sharing their feelings. And I mean I want to congratulate you ਕਿ it's such a great initiative, and especially for Soch Mental Health, the way they keep supporting international students and the immigrants. It's not always only about international students but overall immigrants, I would say, है ना, कि सारे इस चीज़ चो ए phases चो लंघदे आ। And it's really again कि तुसी ਇੰਨੀ ਕੋਸ਼ਿਸ਼ ਕਰ ਰਹੇ ਹੋ ਆਪਣੇ ਵੱਲੋਂ, ਹੈ ਨਾ, ਬਿਕਾਜ਼ ਤੁਸੀਂ ਵੀ ਇੰਟਰਨੈਸ਼ਨਲ ਸਟੂਡੈਂਟ ਆਏ ਸੀਗੇ, ਅਤੇ ਇਟਸ ਸੱਚ ਅ ਗੁੱਡ ਇਨੀਸ਼ੀਏਟਿਵ ਫਰੋਮ ਯੋਰ ਸੈਲਫ ਆਲਸੋ ਕਿ ਤੁਸੀਂ ਸਿਰਫ ਆਪਣੇ ਬਾਰੇ ਨਹੀਂ ਸੋਚ ਕੇ ਕਿ ਅਸੀਂ ਆਪਣੇ ਲਈ ਇੱਕ ਘਰ ਬਣਾ ਲਿਆ, ਦੈਟਸ ਇਟ। ਤੁਸੀਂ ਐਜ਼ ਅ ਕਮਿਊਨਿਟੀ ਜਿਹੜਾ ਆ ਤੁਸੀਂ ਪਾਰਟੀਸਪੇਟ ਕਰ ਰਹੇ ਹੋ, ਤੁਸੀਂ ਟਰਾਈ ਕਰ ਰਹੇ ਹੋ ਕਿ ਜਿੰਨਾ ਕਿਸੇ ਨੂੰ ਦੇ ਸਕਦੇ ਹੋ, ਰਾਈਟ? ਸੋ ਦੈਟਸ ਸੋ ਕਮੈਂਡੇਬਲ, ਆਈ ਵੁੱਡ ਸੇ। ਥੈਂਕ ਯੂ। ਮੇਰੇ ਨਾ ਜਦੋਂ ਮੈਂ ਆਪਣੀ ਮਾਸਟਰਸ ਡਿਗਰੀ ਫਿਨਿਸ਼ ਕੀਤੀ ਸੀ ਅਤੇ ਵਨ ਆਫ ਮਾਈ ਪ੍ਰੋਫੈਸਰਸ gave a quote to us, my class, not just me, ਕਿ a candle doesn't lose anything by lighting another candle. Means ਇੱਕ ਮੋਮਬੱਤੀ ਨਾਲ ਤੁਸੀਂ ਦੂਜੀ ਜਲਾ ਰਹੇ ਹੋ ਤੇ I will not lose my flame. Exactly. I'm just spreading the light. Light, yes. So
that's what I think we should all aspire to be, candles. So true. ਕਿ ਦੂਜਿਆਂ ਨੂੰ ਸਾੜਨਾ ਨਹੀਂ ਹੈ ਬਟ ਲਾਈਟ ਕਰਨਾ ਹੈ ਇਨ ਅ ਆਈ ਪੋਜ਼ਿਟਿਵ ਥਿੰਕ ਮੈਨਰ। ਇਹੀ ਇੱਕ ਪੋਜ਼ਿਟਿਵਿਟੀ ਜਿਹੜੀ ਨਾ ਸਾਡੇ ਅੱਜ ਕੱਲ੍ਹ ਲਿਆਉਣ ਦੀ ਲੋੜ ਹੈਗੀ ਆ ਕਿ ਆਪਾਂ ਨੈਗੇਟਿਵ ਚੀਜ਼ਾਂ ਨੂੰ ਦੇਖ ਕੇ ਹੋਰ ਜ਼ਿਆਦਾ ਨੈਗੇਟਿਵ ਹੋ ਜਾਂਦੇ ਆ। ਬਟ ਆਈ ਥਿੰਕ ਜੇ ਅੱਜ ਤੁਸੀਂ ਗੱਲ ਕਰ ਰਹੇ ਹੋ ਇਸ ਚੀਜ਼ ਬਾਰੇ, ਮੈਂ ਕਰ ਰਹੀ ਹਾਂ, ਮੇ ਬੀ ਸਾਡੇ ਦੋਨਾਂ ਨੂੰ ਸੁਣ ਕੇ ਕੋਈ ਤੀਜਾ ਬੰਦਾ ਵੀ ਇਸ ਚੀਜ਼ ਬਾਰੇ ਗੱਲ ਕਰੂਗਾ। ਸੋ ਦੈਟਸ ਹਾਊ ਯੂ ਵੁੱਡ ਹੈਲਪ ਬ੍ਰਿੰਗ ਅਵੇਅਰਨੈਸ, ਰਾਈਟ? ਐਂਡ ਦੇਰ ਆਰ ਮੈਨੀ ਰਿਸੋਰਸਿਸ ਇਨ ਦ ਕਮਿਊਨਿਟੀ। ਸਾਡੇ ਬਰੈਂਪਟਨ ਵਿੱਚ ਵੀ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਹੈਗੀ ਹੈ and they help. They can connect you. Ontario, which Canada wide, there is mental health hotlines, crisis mental health hotlines. They have numbers. The number for Ontario is 1-833-456-4566. Wellness Together Canada हैगा एक और tool. Many online hun apps वगैरह भी आ गया and the thing is internet has made everything available to us. ਅਸੀਂ ਦੇਖ ਸਕਦੇ ਹਾਂ, ਅਸੀਂ ਆਪਣਾ ਟਾਈਮ ਟਿਕਟੋਕ 'ਤੇ ਰੱਖਣਾ ਹੈ ਕਿ we can go and courses ਜਾਂ TED Talk ਜਾਂ YouTube videos to empower ourselves with knowledge. ਆਈ ਥਿੰਕ ਇੱਥੇ ਮੈਂ ਆਪਣਾ ਪੁਆਇੰਟ ਆਫ ਵਿਊ ਵੀ ਰੱਖੂੰਗੀ, ਜਿੱਦਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ ਲਾਸਟ ਈਅਰ ਇਟ ਵਾਜ਼ ਸੋ ਹਾਰਡ ਫॉर ਮੀ ਟੂ ਡੀਲ ਵਿਦ ਐਵਰੀਥਿੰਗ। ਉਹ ਨੈਗੇਟਿਵਿਟੀ ਨੇ ਇੰਨਾ ਕੁ ਜ਼ਿਆਦਾ ਮੈਨੂੰ ਪੁਸ਼ ਕਰਤਾ ਸੀਗਾ ਜਾਂ ਤੇ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਸੀ। ਲਾਈਕ ਹੁਣ ਅੱਜ ਆਪਾਂ ਰਿਸੋਰਸਿਸ ਬਾਰੇ ਗੱਲ ਕਰ ਰਹੇ ਹਾਂ ਤਾਂ ਮੈਨੂੰ 9 ਸਾਲ ਹੋ ਗਏ ਸੀ ਕੈਨੇਡਾ, ਮੈਨੂੰ ਖੁਦ ਨੂੰ ਨਹੀਂ ਪਤਾ ਸੀ ਕਿ ਕਿਹੜੇ ਰਿਸੋਰਸਿਸ ਅਵੇਲੇਬਲ ਹੈਗੇ ਹੈ ਨਾ। ਸੋ ਇੰਸਟੈਡ ਆਫ ਮੇ ਬੀ ਅਗੇਨ ਕਿ reach out ਕਿਸੇ ਨੂੰ ਕਰਨ ਦੀ ਬਜਾਏ, I know I tried once or twice here and there, but then I think the best thing that helped me was empowering myself. I wanted to educate myself about ਜਿਹੜੀ ਚੀਜ਼ ਮੈਨੂੰ ਲੱਗਾ ਕਿ ਇਹ ਚੀਜ਼ ਮੇਰੇ 'ਚ ਵੀ ਕਮੀ ਹੈ ਤੇ ਮੈਨੂੰ ਹੋਰਾਂ 'ਚ ਵੀ ਲੱਗ ਰਿਹਾ ਕਿ ਕਿਤੇ ਨਾ ਕਿਤੇ ਉਹ ਹੈਲਪ ਨਹੀਂ ਮਿਲ ਰਹੀ। ਸੋ ਮੈਂ ਆਪਣੇ ਆਪ ਨੂੰ ਕਮਿਊਨਿਟੀ ਸਰਵਿਸਿਜ਼ ਦੇ ਵਿੱਚ ਹੈ ਨਾ ਇਨਰੋਲ ਕਰ ਲਿਆ ਕਿ I need to learn about this. So I think ਉਹ ਚੀਜ਼ ਨੇ ਮੇਰੇ 'ਚ ਵੀ ਬਹੁਤ ਹੈਲਪ ਕੀਤੀ ਐਜ਼ ਅ ਪਰਸਨ ਗਰੋ ਕਰਨ ਦੇ ਵਿੱਚ। ਸੋ I think yes, like everyone should think of from that perspective ki it's very important to empower, to educate yourself about what's happening out there. So instead of just ki ਆਪਣੇ ਦਿਮਾਗ 'ਚ ਰੱਖੋ, ਆਪਣੇ ਦਿਮਾਗ 'ਚ ਰੱਖਣ ਪਲੱਸ ਉਹਨੂੰ ਨੈਗੇਟਿਵਲੀ ਥਰੂ ਆਊਟ ਕਰਨ ਲਈ ਵਰਡ ਦੇ ਵਿੱਚ you need to ਥੋੜਾ ਜਿਹਾ ਕਿ ਉਹਦੇ ਬਾਰੇ ਪਹਿਲਾਂ ਸਮਝੋ ਤੇ ਫਿਰ ਉਹਨੂੰ ਕਿੱਦਾਂ ਤੁਸੀਂ ਚੇਂਜ ਕਰ ਸਕਦੇ ਆ, ਉਸ ਤਰੀਕੇ ਲਈ ਸਾਨੂੰ ਥੋੜਾ ਜਿਹਾ ਸੋਚਣ ਦੀ ਲੋੜ ਹੈਗੀ ਹੈ ਨਾ। Sometimes we come from a household of negativity. ਬਿਲਕੁਲ ਸਾਨੂੰ ਫਰਸਟ ਰਿਸਪੌਂਸ ਹੀ ਸਿਖਾਇਆ ਜਾਂਦਾ ਹੈ ਕਿ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। So that we carry along and some households are opposite ਕਿ ਇਹ ਹੋ ਸਕਦਾ ਹੈ, ਜੋ ਮਰਜ਼ੀ ਤੁਸੀਂ ਕਰ ਸਕਦੇ ਹੋ। ਇਹਦੇ ਲਈ ਆਈ ਥਿੰਕ ਆਪਾਂ ਨੂੰ ਆਪਣੇ ਪੇਰੈਂਟਸ ਦੀ ਵੀ ਆਰ ਥੈਂਕਫੁਲ, ਰਾਈਟ? ਬਿਕਾਜ਼ ਆਫ them if we are sitting here they let us be ਕਰੋ ਜਾਓ ਜੀ ਜੋ ਕਰੋ 100%. But everybody is not that lucky. There are lots of resources online ਜਿਹੜੇ like podcasts, YouTube, TED Talks, courses, jo kitabaan, whatever your medium is, you should find. People don't like reading books, they like to listen or watch, or some people prefer to read books. ਤੁਹਾਡੀ ਨੀਅਤ ਹੋਣੀ ਚਾਹੀਦੀ ਹੈ ਕਿ ਮੈਂ ਕੁਝ ਸਮਝਣਾ ਹੈ ਆਪਣੇ ਬਾਰੇ, ਦੂਜਿਆਂ ਦੀ ਹੈਲਪ ਕਰਨੀ ਹੈ, then I can learn. It was so nice to talk to you about the actual ਜਿਹੜੀਆਂ ਪ੍ਰੋਬਲਮਸ ਕਹਿ ਸਕਦੇ ਹਾਂ ਅੱਜ ਕੱਲ੍ਹ ਹੋ ਰਹੀਆਂ ਆ ਤੇ ਉਹਨਾਂ ਨੂੰ ਆਪਾਂ ਕਿੱਦਾਂ ਹੈ ਨਾ ਹੋਰ ਇਨਲਾਈਟਨ ਕਰ ਸਕਦੇ ਹਾਂ। ਐਂਡ ਆਈ ਲੁੱਕ ਫਾਰਵਰਡ, ਮੈਂ ਚਾਹੁੰਦੀ ਹਾਂ ਕਿ ਤੁਸੀਂ ਆਪਣਾ ਥੋੜ੍ਹਾ ਇੰਸਟਾ ਹੈਂਡਲ ਵੀ ਜੇ ਤੁਸੀਂ ਆਪਣਾ ਦੱਸ ਸਕਦੇ ਹਾਂ ਕਿ ਸੋ ਦੈਟ ਇਫ ਐਨੀ ਸਟੂਡੈਂਟ ਇਜ਼ ਵਾਚਿੰਗ ਔਰ ਐਨੀਵਨ ਵਾਂਟਸ ਟੂ ਕਨੈਕਟ ਟੂ ਯੂ ਹੈ ਨਾ ਤਾਂ ਇਟ ਇਜ਼ ਈਜ਼ੀ। ਸੋ ਮੇਰੇ ਨਾਮ 'ਤੇ ਤੁਸੀਂ ਸਰਚ ਕਰ ਸਕਦੇ ਹੋ, ਗੂਗਲ ਸਰਚ ਕਰੋਗੇ ਬਾਨੀ ਅਹੂਜਾ ਆਕਿਊਪੇਸ਼ਨਲ ਥੈਰੇਪਿਸਟ, ਤੇ ਇੰਸਟਾਗ੍ਰਾਮ ਦਾ ਅਕਾਊਂਟ ਆਉਣਾ ਚਾਹੀਦਾ, ਇਟਸ ਸੈਲਫ ਕੇਅਰ ਫॉर ਦ ਵਿਨ। ਤੇ ਬਾਕੀ ਆਪਾਂ ਵੀ ਕੋਈ ਨਹੀਂ ਸ਼ੋਅ ਸ਼ੇਅਰ ਕਰਦੇ ਰਹਾਂਗੇ। ਆਈ ਲੁੱਕ ਫਾਰਵਰਡ ਟੂ ਸੋ ਮੈਨੀ ਮੋਰ ਓਪਰਚੁਨਿਟੀਜ਼ ਜਿੱਥੇ ਆਪਾਂ ਕਿ ਮੈਨੂੰ ਜੋ ਪਰਸਨਲੀ ਲੱਗਦਾ ਕਿ ਮੈਂ ਹੋਰ ਤੁਹਾਡੇ ਤੋਂ ਸਿੱਖ ਸਕਾਂ, ਜੋ ਕਿ ਇਸ ਸਾਲ ਦੇ ਵਿੱਚ ਮੈਨੂੰ ਬਹੁਤ ਵਧੀਆ ਮੌਕਾ ਮਿਲਿਆ। ਜਾਣ ਤੋਂ ਪਹਿਲਾਂ ਮੈਂ ਸਿਰਫ ਇੱਕ ਚੀਜ਼ ਹੋਰ ਪੁੱਛਣੀ ਆ ਕਿ ਤੁਸੀਂ ਵੀ ਸਟੂਡੈਂਟ ਆਏ, ਮੈਂ ਵੀ ਸਟੂਡੈਂਟ ਆਈ ਹੈ ਨਾ, 10 ਸਾਲ ਪਹਿਲਾਂ ਹੋਰ ਰਿਸੋਰਸਿਸ ਸੀਗੇ ਜਦੋਂ ਤੁਸੀਂ ਆਏ ਸੀਗੇ, ਕਿ ਤੁਹਾਡੇ ਕੋਲ ਇਹ ਸਾਰੇ ਰਿਸੋਰਸਿਸ ਇੰਨੇ ਈਜ਼ੀਲੀ ਐਕਸੈਸੀਬਲ ਸੀਗੇ ਤੇ ਤੁਹਾਡੇ ਲਈ ਮਤਲਬ ਕਿੱਦਾਂ ਈਜ਼ੀ ਰਿਹਾ ਜਾਂ ਫਿਰ ਤੁਹਾਨੂੰ ਕਿਹੜੀਆਂ ਪ੍ਰੋਬਲਮਸ ਉਸ ਟਾਈਮ 'ਤੇ ਫੇਸ ਕਰਨੀਆਂ ਪਈਆਂ? ਆਈ ਵਾਜ਼ ਵੈਰੀ ਪ੍ਰਿਵਿਲੇਜਡ ਵੈਨ ਆਈ ਕੇਮ। ਮੈਨੂੰ ਮੇਰੇ ਪੇਰੈਂਟਸ ਨੇ ਮੇਰੀ ਸਾਰੀ ਫੀਸ ਪੇ ਕਰਦੇ ਸੀ, ਸੋ ਆਈ ਡਿਡਨਟ ਹੈਵ ਦੈਟ ਪ੍ਰੈਸ਼ਰ। ਰਹਿਣ ਦਾ ਖਰਚਾ ਉਹ ਪੇ ਕਰਦੇ ਸੀ, ਖਾਣ ਪੀਣ ਦਾ। ਸੋ ਆਈ ਵਾਜ਼ ਵੈਰੀ, ਨਾ ਹੁਣ when I look at the pressure students have, I've realized a long time ago, but I was very privileged.
ਐਂਡ ਨਾਓ ਇਨ ਕੰਪੈਰੀਜ਼ਨ ਜਿਵੇਂ ਮੇਰੇ ਕਾਫੀ ਫਰੈਂਡਸ ਵੀ ਜਿੱਧਰੋਂ ਮੈਂ ਆਈ ਹਾਂ ਤੇ ਉਹ ਵੀ ਮੇਰੇ ਨਾਲ ਮੂਵ ਹੋਏ ਸੀ ਐਂਡ ਦੈਟ ਇਜ਼ ਸਟਿਲ ਦੇਅਰ ਕਾਫੀ ਇੰਟਰਨੈਸ਼ਨਲ ਸਟੂਡੈਂਟਸ ਆਉਂਦੇ ਉਹਨਾਂ ਦੇ ਪੂਰੀਆਂ ਕਲਾਸਾਂ ਕਾਲਜਸ ਸਾਰੇ ਇੱਥੇ ਹੈਗੇ ਆ ਬਟ ਇਟਸ ਜਸਟ ਦੈਟ ਇੰਨਾ ਮੇਰੇ ਪੀਅਰਸ 'ਤੇ ਵੀ ਪ੍ਰੈਸ਼ਰ ਨਹੀਂ ਸੀਗਾ ਉਸ ਟਾਈਮ ਐਂਡ ਇਟ ਵਾਜ਼ ਅ ਡਿਫਰੈਂਟ ਵਰਲਡ ਲਾਈਕ ਵੀ ਕੁਡਨਟ ਵਰਕ ਆਊਟਸਾਈਡ ਆਫ ਆਰ ਕਾਲਜ ਔਰ ਯੂਨੀਵਰਸਿਟੀ ਤੇ ਸਾਨੂੰ ਕੋਈ ਐਕਸਪੈਕਟੇਸ਼ਨ ਹੀ ਨਹੀਂ ਸੀਗੀ ਤੇ ਜਾਂ ਬੱਚੇ ਲੋਨ ਲੈ ਕੇ ਆਉਂਦੇ ਸੀ ਜਾਂ ਪੇਰੈਂਟਸ ਸਪੋਰਟ ਕਰਦੇ ਸੀ ਹੀਅਰ that is missing just parents ਦੀ expectation ਜਾਂ ਜੇ they are desperate ਕਿ their children should have a better life they ਇੱਧਰ ਆ ਰਹੇ ਆ but there is no financial support so I think that was the biggest difference I think ਆਪਾਂ ਉਹ word use ਕਰਦੇ just go and survive ਉਹ ਵਾਲਾ ਧੱਕਾ ਮਾਰਤਾ ਜਾਂਦਾ ਆ without being considerate even ਜਦੋਂ ਮੈਂ ਆਈ ਸੀਗੀ ਇੱਕ ਕਿਤੇ ਨਾ ਕਿਤੇ consideration ਸੀਗੀ ਕਿ ਅਸੀਂ ਆ ਰਹੇ ਸੀ ਆਪਾਂ ਪੜ੍ਹਨ ਲਈ ਆਪਣੇ ਆਪ ਨੂੰ educate ਕਰਨ ਲਈ ਆ ਰਹੇ ਸੀ ਪਰ ਹੁਣ ਉਹ desperation ਜਿਹੜਾ ਤੁਸੀਂ word use ਕੀਤਾ I think that's so true ਕਿ ਉਹਨਾਂ ਦਾ ਬੱਚਾ ਚਲਾ ਗਿਆ ਆ ਸਾਡਾ ਬੱਚਾ ਪਿੱਛੇ ਕਿਉਂ ਰਹਿ ਗਿਆ ਆ ਅਸੀਂ ਆਪਣਾ ਘਰ ਨਹੀਂ ਦੇਖਦੇ ਅਸੀਂ ਆਪਣੇ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਕਿ ਸਾਨੂੰ ਆਪਣੇ ਨਾਲ ਬੈਠ ਕੇ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਸਾਡੇ ਲਈ ਰਾਈਟ ਨਾਓ ਕੀ ਸਭ ਤੋਂ ਇੰਪੋਰਟੈਂਟ ਹੈਗਾ ਤਾਂ ਆਈ ਥਿੰਕ ਜਦੋਂ ਆਪਾਂ ਉਹ ਸ਼ੁਰੂ ਕਰ ਦਾਂਗੇ ਤਾਂ ਮੇਬੀ ਕਿੰਨੀਆਂ ਜ਼ਿਆਦਾ ਪ੍ਰੋਬਲਮ ਸੋਲਵ ਹੋ ਜਾਣਗੀਆਂ ਨਾ talk to yourself talk to yourself ਸੋ ਇਹ ਸੀ ਜੀ ਅੱਜ ਸਾਡੇ ਨਾਲ ਮਿਸ ਬਾਨੀ ਅਹੂਜਾ ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਕਨਵਰਸੇਸ਼ਨ ਤੋਂ ਕੁਛ ਨਾ ਕੁਛ ਭਾਵੇਂ ਇੱਕ ਪੁਆਇੰਟ ਹੀ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਏਗਾ ਤੇ ਮੈਨੂੰ ਪਰਸਨਲੀ ਇਹੀ ਲੱਗਦਾ ਹੈ ਕਿ ਜਿੰਨਾ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਬੀਇੰਗ ਇਟ ਮੈਂਟਲ ਹੈਲਥ ਬੀਇੰਗ ਇਟ ਡਿਪਰੈਸ਼ਨ ਬੀਇੰਗ ਇਟ ਹੋਮ ਸਿਕਨੈਸ ਜੇ ਅਸੀਂ ਇਹਨੂੰ ਪੋਜ਼ੀਟਿਵਲੀ ਗੱਲ ਕਰਾਂਗੇ ਕਿ ਹਾਂ ਇਹਨਾਂ ਚੀਜ਼ਾਂ ਨੇ ਸਾਡੇ ਤੋਂ ਕੀ ਲਿਆ ਆ ਸਾਡੇ ਤੋਂ ਕੀ ਖੋਇਆ ਆ ਅਤੇ ਅਸੀਂ ਉਹਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਹਾਂ ਜਿਵੇਂ ਕਿ ਅੱਜ ਦੇ ਟੋਪਿਕ ਦੇ ਵਿੱਚ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਸੈਲਫ ਟਾਕ ਕਿ 1 ਮਿੰਟ ਲਓ ਪੂਰੇ ਦਿਨ ਦੇ ਵਿੱਚ ਚਾਹੇ 1 ਮਿੰਟ ਲਓ ਆਪਣੇ ਆਪ ਨਾਲ ਗੱਲ ਜ਼ਰੂਰ ਕਰੋ ਅਤੇ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੀ ਕਲੈਰਿਟੀ ਤੁਹਾਨੂੰ ਆਪਣੇ ਆਪ ਹੋਣੀ ਸ਼ੁਰੂ ਹੋ ਜਾਏਗੀ ਅਤੇ ਹੋਪਫੁਲੀ ਜੀ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਏਗਾ ਅਤੇ ਮਿਲਦੇ ਹਾਂ ਆਪਾਂ ਅਗਲੇ ਐਪੀਸੋਡ ਦੇ ਵਿੱਚ ਥੈਂਕ ਯੂ ਸੋ ਮਚ ਫॉर ਵਾਚਿੰਗ ਟੂਡੇਜ਼ ਐਪੀਸੋਡ